ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਮੈਂ ਚਾਂਦਨੀ ਕੋਹਲ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਰ ਵਾਰੀ, ਚਲੋ ਮੈਂ ਇਹ ਲਾਈਨ ਨਹੀਂ ਬੋਲੂੰਗੀ, ਮੈਂ ਸਿੱਧਾ ਸ਼ੁਰੂ ਹੁੰਦੀ ਹਾਂ ਕਿ ਅੱਜ ਆਪਾਂ ਜਿਨ੍ਹਾਂ ਨਾਲ ਮਿਲਣ ਜਾ ਰਹੇ ਹਾਂ ਉਹਨਾਂ ਨੂੰ ਪੰਜਾਬ ਦੇ ਵਿੱਚ ਉਹ ਐਕਟਰ ਵੀ ਨੇ, ਸਿੰਗਰ ਵੀ ਨੇ, ਬਟ ਜਿਹੜਾ ਸਪੈਸ਼ਲ ਨੇਮ ਆ ਉਹ ਹੈਗਾ ਜੀ ਟਰਬਨ ਕਿੰਗ, ਕਿਉਂਕਿ ਉਹ ਪੱਗ ਬਹੁਤ ਸੋਹਣੀ ਬੰਨਦੇ ਨੇ ਅਤੇ ਦੱਸਦਾ ਹੈ ਨਾ, ਮਤਲਬ ਬਹੁਤ ਜ਼ਿਆਦਾ ਉਤਸੁਕਤਾ ਵੱਧ ਜਾਂਦੀ ਹੈ ਵੀ ਕੌਣ ਆ ਟਰਬਨ ਕਿੰਗ, ਭੰਗੜਾ ਕਿੰਗ ਵੀ ਸੁਣ ਲਿਆ ਹੈ ਨਾ, ਇੱਦਾਂ ਵੀ ਫਲਾਣਾ ਵੀ ਟਮਕਾਣਾ ਵੀ, ਟਰਬਨ ਕਿੰਗ ਕੌਣ ਹੈ? ਪੰਜਾਬੀ ਇੰਡਸਟਰੀ ਦੇ ਵਿੱਚ ਜੇ ਕਿਸੇ ਦੀ ਪੱਗ ਮਸ਼ਹੂਰ ਹੈ ਤਾਂ ਸਿਰਫ ਉਹਨਾਂ ਦੀ ਮਸ਼ਹੂਰ ਹੈ। ਮੈਨੂੰ ਲੱਗਦਾ ਕਿ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਮੈਂ ਕਿੰਨਾ ਨਾਲ ਮਿਲਣ ਜਾ ਰਹੀ ਹਾਂ। ਆਫਕੋਰਸ ਜੀ, ਮੈਂ ਗੱਲ ਕਰ ਰਹੀ ਹਾਂ ਇੰਦਰਜੀਤ ਨਿੱਕੂ ਸਰ ਦੀ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ, ਮੈਂ ਬਿਜ਼ੀ ਹਾਂ ਜਦਰਲ, ਮੈਂ ਸਨੈਪਚੈਟ 'ਤੇ ਨਾ ਐਕਚੁਲੀ ਮੇਰੀਆਂ ਸਟੋਰੀਆਂ ਪਾ ਰਿਹਾ, ਮੇਰਾ ਗਾਣਾ ਆ ਰਿਹਾ, ਮੈਂ ਬਹੁਤ ਬਿਜ਼ੀ ਬੰਦਾ ਚੱਲ ਰਿਹਾ ਇਸ ਟਾਈਮ। ਹਾਂਜੀ ਸਰ, ਹੁਣ ਆਪਾਂ ਗੱਲਾਂ ਬਾਤਾਂ ਸਰ ਨਾਲ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀ ਆਪਣੀ ਹੋ ਚੁੱਕੀ ਆ, ਇੱਥੇ ਹੋਈ ਆ, ਹੁਣ ਸਤਿ ਸ਼੍ਰੀ ਅਕਾਲ ਕਰਨੀ। ਸਤਿ ਸ਼੍ਰੀ ਅਕਾਲ, ਮੈਂ ਐਕਚੁਲੀ ਹਾਂ ਇੱਧਰ ਪੰਗੇ ਲੈਂਦਾ ਸੀ, ਟਾਈਮ ਬਹੁਤ ਘੱਟ ਹੈ, ਸੋ ਮੈਨੂੰ ਖੁਸ਼ੀ ਵੀ ਹੋਇਆ ਕਿ ਤੁਹਾਡੇ ਨਾਲ ਇਹ ਗੱਲ ਹੁਣ ਸਾਂਝੀ ਕਰਕੇ ਆਪਾਂ ਹੁਣ ਤੋਂ ਹੀ ਇਹ ਸਾਰਾ ਸ਼ੁਰੂ ਕੀਤਾ। ਬਿਲਕੁਲ ਜੀ ਸਰ, ਦੋ ਕੁ ਲਾਈਨਾਂ ਸੁਣਾਓਗੇ ਗਾਣੇ ਦੀਆਂ? ਤੇਰੇ ਲਈ ਪਟਿਆਲੇ ਤੋਂ ਲਿਆਂਦਾ ਕਾਲੇ ਰੰਗ ਦਾ ਸੂਟ ਮੁਟਿਆਰੇ, ਤੇਰੇ ਨੀ ਸਵੈਗ ਨੇ ਤਾਂ ਪਹਿਲਾਂ ਹੀ ਪੰਜਾਬ ਛੱਡ ਸਰੀ ਤੱਕ ਪਾਏ ਨੇ ਖਿਲਾਰੇ, ਤੇਰੇ ਲਈ ਪਟਿਆਲੇ ਤੋਂ ਲਿਆਂਦਾ ਕਾਲੇ ਰੰਗ ਦਾ ਸੂਟ ਮੁਟਿਆਰੇ, ਤੇਰੇ ਲਈ ਪਟਿਆਲੇ ਤੋਂ ਲਿਆਂਦਾ ਕਾਲੇ ਰੰਗ ਦਾ ਸੂਟ। ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਫਿਰ ਮੈਂ ਸੂਟ ਕਾਲਾ ਹੀ ਪਾ ਆਉਂਦੀ, ਅੱਜ ਮੈਂ ਐਂ ਕਿਉਂ ਚਿੱਟਾ ਸੂਟ ਪਾ ਕੇ ਆਈ, ਫਿਰ ਗਾਣਾ ਮੇਰੇ 'ਤੇ ਡੈਡੀਕੇਟ ਹੋਣਾ ਸੀ। ਮੈਨੂੰ ਜੇ ਪਹਿਲਾਂ ਪਤਾ ਲੱਗ ਜਾਂਦਾ ਕਿ ਇੰਨੀ ਸੋਹਣੀ ਕੁੜੀ ਹੋਣੀ ਹੈ, ਮੈਂ ਸੱਚੀ ਹੈ ਜਿਹੜੇ ਇੱਕ ਬਣਵਾਇਆ ਦੋ ਸੂਟ ਬਣਵਾ ਲੈਣੇ ਸੀਗੇ, ਇੱਕ ਤਾਂ ਉਹਨਾਂ ਦੇ ਚੁੱਕੇ ਹਾਂ, ਇਹ ਤੁਸੀਂ ਬਚ ਗਏ, ਰਹਿ ਗਏ ਥੋੜ੍ਹੇ ਜਿਹੇ, ਚੈਨਲ ਦੀ ਗਲਤੀ ਹੈ, ਇਹਨਾਂ ਨੇ ਦੱਸਿਆ ਨਹੀਂ ਕਿ ਇੰਨੀ ਸੋਹਣੀ ਕੁੜੀ ਆਉਣੀ ਆ। ਥੈਂਕ ਯੂ ਸੋ ਮਚ ਸਰ, ਮੈਂ ਰਾਤੀ ਸੋਹਣਾ ਨਹੀਂ ਆ, ਮੈਨੂੰ ਪਹਿਲਾਂ ਵੀ ਕੰਪਲੀਮੈਂਟ ਮਿਲਿਆ ਸੀ, ਇਹ ਦੂਜਾ ਹੋ ਗਿਆ, ਹੁਣ ਨਹੀਂ ਮੈਂ ਸੋਹਣਾ ਹੈਗਾ। ਅਤੇ ਸਰ ਹੁਣ ਆਪਾਂ ਆਉਂਦੇ ਹਾਂ ਆਪਣੇ ਗੱਲਾਂ ਬਾਤਾਂ 'ਤੇ। ਸਰ ਤੁਹਾਡਾ ਨਾਮ ਹੈ ਇੰਦਰਜੀਤ ਨਿੱਕੂ, ਸਰ ਹਰੇਕ ਸਿੰਗਰ ਦੇ ਨਾਮ ਦੇ ਨਾਲ ਉਹਨਾਂ ਦਾ ਸਰਨੇਮ ਲੱਗਦਾ, ਤੁਹਾਡੇ ਨਾਮ ਦੇ ਨਾਲ ਨਿੱਕੂ ਕਿਵੇਂ ਲੱਗਿਆ ਅਤੇ ਕਿਉਂ ਲੱਗਦਾ? ਜਦੋਂ ਮੈਂ ਕਾਲਜ ਪੜ੍ਹਦਾ ਸੀਗਾ, ਜਿੰਨੇ ਮੇਰੇ ਸੀਨੀਅਰ ਸੀ ਜਿਹੜੇ ਮੇਰੇ ਤੋਂ ਗਾਣੇ ਗੁਣੇ ਸੁਣਦੇ ਸੀ, ਉਹ ਜਦੋਂ ਮੈਨੂੰ ਗਾਣਾ ਸੁਣਨ ਦਾ ਸੀ, ਫਿਰ ਜਦੋਂ ਬੰਦੇ ਨੇ ਕੋਈ ਕੰਮ ਕਰਾਉਣਾ ਹੋਵੇ ਫਿਰ ਕੀ ਕਰਦੇ ਨੇ, ਸਾਨੂੰ ਪਿਆਰ ਜਿਹੇ ਨਾਲ ਬੁਲਾਉਂਦੇ ਲੋਕ, ਉਹ ਮੈਨੂੰ ਕਰਦੇ ਹੁੰਦੇ ਸੀਗੇ, ਛੋਟੇ ਵੀਰ, ਨਿੱਕੂ ਵੀਰ, ਇੱਕ ਗਾਣਾ ਸੁਣਾ ਦੇ ਪਲੀਜ਼, ਇੱਕ ਗਾਣਾ ਸੁਣਾ ਦੇ, ਹੈ ਨਾ। ਉਹ ਜਦੋਂ ਗਾਣਾ ਕਹਿਣਾ ਤਾਂ ਉਹਨਾਂ ਦਾ ਸਟਾਈਲ ਹੀ ਹੁੰਦਾ ਸੀ, ਨਿੱਕੂ ਵੀਰ, ਨਿੱਕੇ ਵੀਰ, ਛੋਟੇ ਵੀਰ। ਉਹ ਕਰਦੇ ਕਰਦੇ ਜਿਹੜੇ ਮੇਰੇ ਜੂਨੀਅਰ ਸੀਗੇ, ਉਹ ਸਾਰਿਆਂ ਨੂੰ ਲੱਗਦਾ ਸੀ ਕਿ ਜਦੋਂ ਨਿੱਕੂ ਕਹਿ ਕੇ ਮੈਨੂੰ ਬੁਲਾਉਂਦੇ ਨੇ ਮੈਂ ਬੋਲਦਾ, ਅਤੇ ਉਹ ਜੂਨੀਅਰ ਨੂੰ ਲੱਗਦਾ ਸੀ ਮੇਰਾ ਨਾਮ ਨਿੱਕੂ ਹੈ ਸ਼ਾਇਦ, ਉਹ ਵੀ ਨਿੱਕੂ ਕਹਿਣ ਲੱਗੇ, ਮੈਂ ਨਿੱਕੂ ਨਾਮ ਨਾਲ ਬੋਲਣ ਲੱਗ ਗਿਆ। ਜਦੋਂ ਪਹਿਲੀ ਮੇਰੀ ਕੈਸਟ ਜਦੋਂ ਆਈ ਫਾਈਨ ਟੋਨ ਕੰਪਨੀ ਤੋਂ, ਉਹਦਾ ਨਾਮ ਸੀ ਨਸ਼ਾ ਜਵਾਨੀ ਦਾ। ਰਜਿੰਦਰ ਭਾਅ ਜੀ ਮੈਨੂੰ ਕਹਿੰਦੇ ਕਿ ਬੇਟਾ ਤੇਰਾ ਨਾਮ ਕੀ ਰੱਖਣਾ, ਮੈਂ ਕਿਹਾ ਜੀ ਇੰਨਾ ਸੋਹਣਾ ਨਾਮ ਹੈ ਮੇਰਾ ਇੰਦਰਜੀਤ। ਨਹੀਂ ਅੱਜ ਕੱਲ੍ਹ ਕਹਿੰਦੇ ਇੱਕ ਚੱਲਦਾ ਨਾ ਸਿਸਟਮ ਕਿ ਸੁਰਜੀਤ ਬਿੰਦ ਰੱਖੀਆ, ਗੁਰਦਾਸ ਮਾਨ, ਹਰਭਜਨ ਮਾਨ, ਮਨਮੋਹਨ ਵਾਰਸ, ਇਹਦਾ ਨਾਮ ਪਿੱਛੇ ਸਰਨੇਮ ਚੱਲਦੇ ਨੇ ਜਾਂ ਨਿੱਕਨੇਮ ਚੱਲਦੇ ਨੇ, ਤੇਰਾ ਕੋਈ ਨਿੱਕਨੇਮ? ਮੈਂ ਕਿਹਾ ਜੀ ਘਰੇ ਤਾਂ ਮੈਨੂੰ ਇੰਦਰਜੀਤ ਹੀ ਕਹਿੰਦੇ ਆ। ਤੇਰੇ ਦੋਸਤ ਹੀ ਕਹਿੰਦੇ? ਮੈਂ ਕਿਹਾ ਜੀ ਉਹ ਵੀ ਇੰਦਰਜੀਤ ਕਹਿੰਦੇ ਆ। ਤੇਰੇ ਕਾਲਜ ਕੀ ਕਹਿੰਦੇ ਆ? ਮੈਂ ਕਿਹਾ ਜੀ ਉੱਥੇ ਮੈਨੂੰ ਨਿੱਕੂ ਕਹਿੰਦੇ ਆ। ਆਹ ਨਾਮ ਠੀਕ ਹੈ ਉਹ? ਮੈਂ ਕਿਹਾ ਭਾਅ ਜੀ ਬਹਾਦਰਾਂ ਵਾਲਾ ਨਾਮ ਹੈ, ਨਿੱਕੂ ਕੋਈ ਨਾਮ ਹੈ ਨਾ। ਮੈਨੂੰ ਕਹਿੰਦੇ ਬੇਟਾ ਇੱਕ ਗੱਲ ਯਾਦ ਰੱਖੀ, ਜਿਹੜੇ ਬੰਦੇ ਨੇ ਤੇਰਾ ਨਾਮ ਨਿੱਕੂ ਇੱਕ ਵਾਰ ਸੁਣ ਲਿਆ ਉਹ ਬੰਦਾ ਦੁਬਾਰਾ ਭੁੱਲੂਗਾ ਨਹੀਂ। ਨੰਬਰ 2, ਇਹ ਨਾਮ ਤੈਨੂੰ ਕਦੇ ਵੱਡਾ ਨਹੀਂ ਹੋਣ ਦਊਗਾ, ਲੋਕਾਂ ਦੇ ਸਾਹਮਣੇ ਤਸਵੀਰ ਤੇਰੀ ਇੱਕ ਉਹ ਨਿੱਕੂ ਵਾਲੀ ਵੀ ਇਹ ਛੋਟਾ ਹੀ ਹੋਣਾ ਕੋਈ, ਹੈ ਨਾ, ਨਾਮ ਸੁਣਦੇ ਸਾਰ ਜਿਹੜੀ ਇੱਕ ਤਸਵੀਰ ਬਣਦੀ ਆ। ਐਂਡ ਸੀਰੀਅਸਲੀ ਰਜਿੰਦਰ ਭਾਅ ਜੀ ਨੂੰ ਸਲਿਊਟ ਆ, ਉਹਨਾਂ ਨੇ ਜਿੰਨੇ ਵੀ ਆਰਟਿਸਟ ਸਾਡੀ ਇੰਡਸਟਰੀ ਨੂੰ ਦਿੱਤੇ ਨੇ, ਜਿਨ੍ਹਾਂ 'ਚੋਂ ਰਵਿੰਦਰ ਗਰੇਵਾਲ ਹੈ, ਅੰਗਰੇਜ਼ ਅਲੀ ਹੈ, ਕੁਲਵਿੰਦਰ ਢਿੱਲੋਂ ਹੈ, ਨਰਿੰਦਰ ਮਾਵੀਆ, ਬਹੁਤ ਸਾਰੇ ਲੋਕ ਨੇ, ਦਲਜੀਤ ਹੈ, ਸੋ ਉਹਨਾਂ ਦੀ ਜਿਹੜੀ ਕ੍ਰੀਏਟੀਵਿਟੀ ਹੁੰਦੀ ਸੀ ਉਹ ਇਕੱਲੇ ਆਰਟਿਸਟ ਦੇ ਉੱਪਰ ਨਹੀਂ, ਉਹਦੇ ਗਾਣਿਆਂ ਦੇ ਉੱਪਰ ਨਹੀਂ, ਉਹਦੀ ਪਰਸਨੈਲਿਟੀ ਦੇ ਉੱਪਰ ਵੀ, ਉਹਦੇ ਨਾਮ ਦੇ ਉੱਪਰ ਵੀ, ਹਰ ਚੀਜ਼ ਦੇ ਉੱਪਰ ਵਰਕ ਕਰਦੇ ਸੀਗੇ ਕਿ ਇਹਦੀ ਕਿਹੜੀ ਕਿਹੜੀ ਚੀਜ਼ ਇਹਦੇ ਨਾਲ ਅੱਗੇ ਤੱਕ ਜਾਣੀ ਆ ਅਤੇ ਉਹਨੂੰ ਅਸੀਂ ਕਿਵੇਂ ਵਧੀਆ ਬਣਾ ਸਕਦੇ ਹਾਂ। ਸੋ ਰਜਿੰਦਰ ਭਾਅ ਜੀ ਨੂੰ ਸਲੂਟ ਹੈ। ਅਤੇ ਸਰ ਸਟਾਰਟਿੰਗ ਦੇ ਵਿੱਚ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸ਼ੁਰੂਆਤੀ ਦੌਰ ਦੇ ਵਿੱਚ, ਸਟਾਰਟਿੰਗ ਦੇ ਵਿੱਚ ਜੋ ਤੁਸੀਂ ਤੁਹਾਡੀ ਸਰ ਨਵੀਂ ਸ਼ੁਰੂਆਤ ਹੋਈ ਸੀ, ਕਿਹੜਾ ਇੱਦਾਂ ਦਾ ਗਾਣਾ ਆ ਜਿਹੜਾ ਤੁਹਾਨੂੰ ਬਹੁਤ ਪਸੰਦ ਹੈ ਅਤੇ ਆਪਣਾ ਹੀ ਗਾਣਾ ਤੁਸੀਂ ਬਹੁਤ ਗੁਣਗੁਣਾਉਂਦੇ ਹੋ ਅੱਜ ਵੀ? ਪੁਰਾਣਿਆਂ 'ਚੋਂ? ਹਾਂਜੀ, ਪੁਰਾਣੇ ਗਾਣੇ। ਤੁਸੀਂ ਇਹ ਸੋਚੋ ਅੱਜ ਮੈਨੂੰ ਕਿੰਨੀ ਦੇਰ ਹੋ ਗਈ ਇਸ ਇੰਡਸਟਰੀ 'ਚ। ਅੱਜ ਜੇ ਆਪਾਂ ਨਵੇਂ ਜਿੰਨੇ ਹੁਣ ਮੁੰਡੇ ਕੁੜੀਆਂ ਗਾਉਂਦੇ ਨੇ, ਜੇ ਆਪਾਂ ਗਾਣੇ ਦੀ ਦੋਨੋਂ ਜਾਣੇ ਬੈਠ ਕੇ ਵੀ ਗੱਲ ਕਰੀਏ, ਆਪਾਂ ਚਾਰ ਨਾਮ ਲੈ ਲਾਂਗੇ ਫਲਾਣੇ ਫਲਾਣੇ ਸਿੰਗਰ ਚੱਲਦੇ ਨੇ, ਤੁਹਾਨੂੰ ਗਾਣਾ ਨਹੀਂ ਲਿਖਣ ਯਾਦ ਆਊਗਾ। ਲੇਕਿਨ ਮੈਨੂੰ ਲੱਗਦਾ ਕਿ ਸਾਡੇ ਪੁਰਾਣੇ ਆਰਟਿਸਟਾਂ ਦੇ ਵਿੱਚੋਂ ਜਿੰਨੇ ਕੁ ਵੀ ਜਿਨ੍ਹਾਂ ਦੇ ਵਧੀਆ ਗਾਣੇ ਆਏ ਨੇ ਉਹ ਲੋਕਾਂ ਨੂੰ ਅੱਜ ਤੱਕ ਯਾਦ ਨੇ ਪਹਿਲੇ ਗਾਣੇ ਤੋਂ ਲੈ ਕੇ। ਮੇਰਾ ਸਭ ਤੋਂ ਪਹਿਲਾ ਗਾਣਾ ਜਦੋਂ ਆਇਆ ਮੈਨੂੰ ਖੁਦ ਨੂੰ ਵੀ ਉਹ ਸਾਰੇ ਗਾਣੇ ਬਹੁਤ ਪਸੰਦ ਨੇ। ਪਹਿਲਾ ਗਾਣਾ ਸੀਗਾ ਸਾਥੋਂ ਜੋਗੀ ਬਣਿਆ ਨਹੀਂ ਜਾਣਾ ਤੂੰ, ਨਾ ਕਰ ਰੀਸਾਂ ਹੀਰ ਦੀਆਂ,
ਗਾ ਕੇ ਤਾਂ ਸਿਰ ਸੁਣਾਉਣਾ ਪੈਣਾ ਤੁਹਾਨੂੰ। ਤੂੰ ਸੋਹਣੀ ਬਣ ਕੇ ਤਰਨਾ ਨਹੀਂ ਤੇ ਸੱਸੀ ਬਣ ਕੇ ਸੜਨਾ ਨਹੀਂ, ਅਸੀਂ ਮਜਨੂ ਵਾਂਗੂ ਜੀਣਾ ਨਹੀਂ ਤੇ ਮਿਰਜ਼ੇ ਵਾਂਗੂ ਮਰਨਾ ਨਹੀਂ, ਆਖਿਰ ਨੂੰ ਕਹਿ ਕੇ ਤੁਰ ਜਾਏਗੀ ਚਲੋ ਜੋ ਲਿਖੀਆਂ ਤਕਦੀਰ ਦੀਆਂ। ਉਹ ਚ ਮੇਰਾ ਸਟਾਈਲ ਸੀਗਾ, ਸਤ ਜੋਗੀ ਬਣਿਆ ਨਹੀਂ ਜਾਣਾ ਤੂੰ ਨਾ ਕਰਦੀ ਸਾਹੀਰ ਦੀਆਂ, ਜੋਗੀ ਬਣਿਆ ਨਹੀਂ ਜਾਣਾ ਤੂੰ ਨਾ ਕਰਦੀ ਸਾਹੀਰ ਦੀਆਂ, ਸਤ ਜੋਗੀ ਬਣਿਆ ਨਹੀਂ ਜਾਣਾ ਤੂੰ ਨਾ ਕਰਦੀ ਸਾਹੀਰ ਦੀਆਂ, ਜੋਗੀ ਬਣਿਆ ਨਹੀਂ ਜਾਣਾ ਤੂੰ ਨਾ ਕਰਦੀ ਸਾਹੀਰ ਦੀਆਂ। ਬਹੁਤ ਸੋਹਣੇ ਲੱਗ ਰਹੇ ਸੀ, ਤੁਸੀਂ ਐਂ ਕੀਤਾ ਇੱਕ ਵਾਰੀ ਫੇਰ ਕਰਕੇ ਦਿਖਾਓਗੇ? ਉਦਾਂ ਹੀ ਕਰਕੇ ਦਿਖਾਓ ਸਰ। ਇਹ ਜਦੋਂ ਦੂਰਦਰਸ਼ਨ ਪਹਿਲੀ ਵਾਰ ਗਾਣਾ ਗਾਇਆ ਨਾ, ਮੈਨੂੰ ਕਹਿੰਦੇ ਬੇਟਾ ਥੋੜ੍ਹਾ ਹਿਲ ਕੇ ਗਾਓ, ਮੈਂ ਸ਼ਾਈ ਜਿਹਾ ਇੱਦਾਂ ਖੜਾ ਸਿੱਧਾ ਜਿਵੇਂ ਪ੍ਰੇਅਰ 'ਚ ਨਹੀਂ ਖੜੇ ਹੁੰਦੇ ਸਾਵਧਾਨ ਹੋ ਕੇ, ਬੇਟਾ ਹਿਲ ਕੇ ਗਾਓ, ਮੈਂ ਫਿਰ ਬਥੇਰਾ ਹਿੱਲਾਂ, ਮੈਂ ਤੋਂ ਐਂ ਹਿੱਲਣਾ ਹੋਵੇ ਨਾ ਗਾਣੇ ਦੇ ਨਾਲ। ਜਦੋਂ ਨੇ ਬਹੁਤ ਜ਼ੋਰ ਲਾਇਆ ਕਹਿੰਦਾ ਬੇਟਾ ਹੱਥ ਵੀ ਹਿਲਾਓ ਸਰੀਰ ਵੀ ਹਿਲਾਓ, ਮੈਂ ਦੇਖਿਆ ਵੀ ਇੱਥੇ ਹੁਣ ਸੱਤ ਜੋਗੀ ਆ, ਹੱਥ ਚੱਕ ਲਏ, ਬਹੁਤ ਜ਼ੋਰ ਲਾਇਆ ਅਤੇ ਮੇਰੀ ਇਕੱਲੀ ਗਰਦਨ ਹਿੱਲੀ ਬਸ, ਉਹ ਗਰਦਨ ਉਹ ਮੁੜ ਕੇ ਸਟਾਈਲ ਜਿਹਾ ਬਣ ਗਿਆ, ਕਾਫੀ ਦੇਰ ਚੱਲਿਆ ਉਹ ਪਰ ਬਾਅਦ ਵਾਇਰਲ ਹੋ ਗਿਆ। ਹਾਂ, ਬਾਅਦ 'ਚ ਮੈਨੂੰ ਲੱਗਿਆ ਮੈਂ ਕਹਿੰਦਾ ਯਾਰ ਐਵੇਂ ਕੁੜੀਆਂ ਜਿਹੀ ਵਾਂਗੂ ਲੱਗਦਾ, ਛੱਡੋ ਪਰੇ, ਬਥੇਰਾ ਹੋ ਗਿਆ ਹੁਣ। ਅਤੇ ਗੱਲਾਂ ਬਾਤਾਂ ਦਾ ਸਿਲਸਿਲਾ ਇੱਦਾਂ ਹੀ ਜਾਰੀ ਰਹੇਗਾ, ਬਟ ਹੁਣ ਗੱਲਾਂ ਬਾਤਾਂ ਆਪਾਂ ਬਾਅਦ 'ਚੋਂ ਕਰਾਂਗੇ, ਗਾਣੇ ਵੀ ਬਾਅਦ 'ਚ ਸੁਣਾਂਗੇ। ਸਭ ਤੋਂ ਪਹਿਲਾਂ ਅਸੀਂ ਸਰ ਨਾਲ ਕਰਾਂਗੇ ਇੱਕ ਗੇਮ ਪਲੇ, ਗੇਮ ਹੋਏਗੀ ਟੰਗ ਟਵਿਸਟਰ। ਸਰ, ਟੰਗ ਟਵਿਸਟਰ ਦੇ ਵਿੱਚ ਤੁਸੀਂ ਬੋਲਣਾ ਹੈ ਕਿ ਜੋ ਹੱਸੇਗਾ ਵੋ ਫਸੇਗਾ, ਜੋ ਫਸੇਗਾ ਵੋ ਹੱਸੇਗਾ। ਇਹ ਤੁਸੀਂ ਬੋਲਣਾ ਸਰ 7 ਵਾਰੀ, ਔਰ ਫਾਸਟ ਬੋਲਣਾ ਕਿ ਜੋ ਹੱਸੇਗਾ। ਸਰ, ਮੈਂ ਦੇਖ ਕੇ ਬੋਲ ਰਹੀ ਕਿਉਂਕਿ ਮੈਨੂੰ ਵੀ ਬਹੁਤ ਔਖਾ ਲੱਗ ਰਿਹਾ। ਜੋ ਹੱਸੇਗਾ ਵੋ ਫਸੇਗਾ। ਜੋ ਹੱਸੇਗਾ ਵੋ ਫਸੇਗਾ, ਜੋ ਫਸੇਗਾ ਉਹ ਹੱਸੇਗਾ, ਜੋ ਹੱਸੇ ਉਹ ਨਹੀਂ ਵੋ ਨਹੀਂ ਸ਼ੁਰੂ ਸਭ ਤੋਂ ਪਹਿਲਾਂ ਦੁਬਾਰਾ ਪਹਿਲੀ ਕੀ ਹੈ? ਇੱਕ ਮਿੰਟ ਮੈਨੂੰ ਦੇਖ ਲੈਂਦਾ। ਜੋ ਹੱਸੇਗਾ ਵੋ ਫਸੇਗਾ, ਜੋ ਹੱਸੇਗਾ ਵੋ ਫਸੇਗਾ, ਜੋ ਫਸੇਗਾ ਵੋ ਹੱਸੇਗਾ, ਜੋ ਹੱਸੇਗਾ ਵੋ ਫਸੇਗਾ, ਜੋ ਹੱਸੇਗਾ ਵੋ ਫਸੇਗਾ, ਜੋ ਹੱਸੇਗਾ ਵੋ ਫਸੇਗਾ, ਜੋ ਫਸੇਗਾ ਵੋ ਹੱਸੇਗਾ, ਜੋ ਹੱਸੇਗਾ ਵੋ ਫਸੇਗਾ, ਜੋ ਫਸੇਗਾ ਜੋ ਨਾ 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 ਬਿਲਕੁਲ ਨਹੀਂ ਜੀ, ਦੇਖ ਲਓ ਨਿੱਕੂ ਸਰ ਨੇ ਸੀ ਸੌਖਾ ਜੇ, ਪਰ ਥੋੜ੍ਹਾ ਜਿਹਾ ਹੈਗਾ ਜੋ ਵੋ ਇਹ ਐਕਚੁਲੀ ਇਹ ਚੱਕਰ ਇੱਥੇ ਪਤਾ ਕਿੱਥੇ ਪੈ ਗਿਆ, ਜਿਹੜਾ ਹਿੰਦੀ ਵਾਲਾ ਨਹੀਂ ਉਹ ਚੱਕਰ ਵੀ ਉਹ ਲਾਂਘਾ ਜਾਤਾ ਨਾ, ਟੋਆ ਟਾਪਾ ਜਾਤਾ ਹੈ। ਮੈਨੂੰ ਪਤਾ ਸੀ ਸਰ ਇੱਦਾਂ ਹੀ ਕਹਿਣਗੇ ਸਰ, ਇਹਨੂੰ ਹੀ ਤੁਸੀਂ ਪੰਜਾਬੀ 'ਚ ਰਿਪੀਟ ਕਰਨਾ ਕਿ ਜੋ ਹੱਸੂਗਾ ਉਹ ਫਸੂਗਾ, ਜੋ ਉਹ ਸਰ ਸੋਰੀ ਮੈਨੂੰ ਖੁਦ ਨੂੰ ਭੁੱਲ ਗਿਆ, ਬੜਾ ਔਖਾ ਸਰ। ਜੋ ਹੱਸੂਗਾ ਉਹ ਫਸੂਗਾ, ਔਰ ਜੋ ਫਸੂਗਾ ਉਹ ਹੱਸੂਗਾ, ਜੋ ਹੱਸੂਗਾ ਵੋ ਫਸੂਗਾ, ਜੋ ਫਸੂਗਾ ਉਹ ਹੱਸੂਗਾ, ਜਿਹੜਾ ਹੱਸੇਗਾ ਜੋ ਹੱਸੂਗਾ ਵੋ ਫਸੂਗਾ। ਨਿੱਕੂ ਸਰ ਫਸ ਗਏ, ਇਹ ਚੱਕਰ ਵਾਲਾ ਕੰਮ ਹੈ, ਐਵੇਂ ਬੇਵਜ੍ਹਾ ਮੈਨੂੰ ਕੁੜੀ ਫਸਾਉਂਦੀ ਆ, ਗੱਲ ਪੁੱਛਦੀ ਆ ਕਿ ਸੁਣੀਆਂ ਕੁੜੀਆਂ ਨੇ ਜਾਣ ਬੁੱਝ ਕੇ, ਪਹਿਲਾਂ ਤਾਂ ਇਹਨਾਂ ਕੋਲ ਆਪਣੇ ਕੋਲ ਵੈਸੇ ਬਥੇਰੇ ਹਥਿਆਰ ਹੁੰਦੇ ਨੇ ਜਿਹੜੇ ਚਲਾਉਂਦੀਆਂ, ਨਵਾਂ ਇੱਕ ਹੋਰ ਚੱਕਰ ਚੱਕ ਲਿਆ ਦੱਸੋ। ਇਮੋਜੀ ਲਗਾ ਦਿਓ ਪਲੀਜ਼ ਇਤਿਹਾਸੇ ਵਾਲਾ, ਕਿਉਂਕਿ ਸਾਰਿਆਂ ਨੂੰ ਪਤਾ ਮੈਂ ਨਹੀਂ ਸੋਹਣੀ ਆ, ਸਰ ਨੇ ਦੂਜੀ ਵਾਰੀ ਕੰਪਲੀਮੈਂਟ ਦੇਤਾ ਸਰ, ਸੋਹਣੀ ਦਾ ਤਾਂ ਪਤਾ ਨਹੀਂ ਮੈਂ ਸੋਹਣਾ ਨਹੀਂ ਰਾਤੀ। ਤੁਹਾਨੂੰ ਇੱਕ ਗੱਲ ਪਤਾ, ਜਿਹੜੇ ਅੱਜ ਮੈਂ ਸੱਚੀ ਕਈ ਵਾਰ ਸੋਚਦਾ, ਜਿਹੜੇ ਅੱਜ ਦੇ ਜਵਾਕ ਜਿੰਨੇ ਗਾਉਂਦੇ ਨੇ ਨਾ, ਪਤਾ ਨਹੀਂ ਉਹਨਾਂ ਨੂੰ ਕੀ ਲੱਗਦਾ ਕਿ ਅਸੀਂ ਕੀ ਹਾਂ ਜਾਂ ਕੀ ਨਹੀਂ ਹੈਗੇ, ਉਹ ਇੰਨਾ ਮੈਂ ਕਰਕੇ ਗਾਉਂਦੇ ਨੇ, ਮੈਂ ਇਹ ਮੈਂ ਉਹ ਮੈਂ, ਅਸੀਂ ਅੱਜ ਤੱਕ ਜ਼ਿੰਦਗੀ 'ਚ ਇੰਨੇ ਇੰਨੇ ਗਾਣੇ ਗਾ ਲਏ, ਇੰਨੀਆਂ ਪੱਗਾਂ ਦੀਆਂ ਫੋਟੋ ਲੱਗੇ, ਫਿਰ ਵੀ ਐਂ ਡਰ ਲੱਗਦਾ ਨਹੀਂ ਯਾਰ, ਹੈ ਨਾ, ਕੋਈ ਅਸੀਂ ਹਾਲੇ ਕੁਛ ਵੀ ਨਹੀਂ ਕੀਤਾ, ਹਾਲੇ ਸ਼ੁਰੂ ਹੋਏ ਹਾਂ, ਇਹ ਆਉਂਦੇ ਹੀ ਸਾਰੇ ਲੱਗ ਜਾਂਦੇ ਨੇ, ਮੈਂ ਇਹ ਤੁਸੀਂ ਆਹ ਪਹਿਲੀ ਵਾਰ ਕੁੜੀ ਸੁਣੀ ਆ ਜਿਹੜੀ ਕਹਿੰਦੀ ਆ ਮੈਨੂੰ ਕੰਪਲੀਮੈਂਟ 2-3 ਵਾਰ ਮਿਲ ਗਿਆ, ਲੇਕਿਨ ਮੈਂ ਇੰਨੀ ਸੁਣੀ ਹੈ ਨਹੀਂ, ਤੁਸੀਂ ਸੁਣਿਓ ਸੱਚੀ, ਤੁਸੀਂ ਪੱਕੀ ਗੱਲ ਹੈ ਸਰ, ਫਿਰ ਤੁਸੀਂ ਗਾਣੇ ਦੇ ਵਿੱਚ ਮੈਨੂੰ ਹੀ ਮਾਡਲ ਲੈ ਲੈਣਾ ਲਿਖੇ ਦਵਾਂ ਕਿਤੇ ਹੁਣ। ਹਾਂਜੀ, ਮੈਨੂੰ ਪਤਾ ਹੀ ਨਹੀਂ ਸੀ ਕੁੜੀ ਸਾਡੇ ਸ਼ਹਿਰ 'ਚ ਨਹੀਂ ਸੁਣੀ, ਕਿਤੇ ਬੈਠੀ ਹੈ ਇੱਥੇ, ਇਹ ਮੈਨੂੰ ਚੈਨਲ ਵਾਲਿਆਂ ਨੇ ਪਹਿਲਾਂ ਬੁਲਾਇਆ ਹੁੰਦਾ, ਹੁਣ ਤੱਕ ਤਾਂ ਆਪਾਂ ਵੀਡੀਓ ਕਰ ਲੈਣਾ ਸੀ। ਬਹੁਤ ਜ਼ਿਆਦਾ ਹਾਸਾ ਹੋ ਗਿਆ, ਮੈਂ ਸੱਚੀ ਨਹੀਂ ਰਾਤੀ ਸੋਣਾ ਸਰ, ਆਪਾਂ ਹੁਣ ਅੱਗੇ ਗੱਲਾਂ ਬਾਤਾਂ ਜਾਣ ਜਾਣ ਕੇ ਦੋਸਤੋ, ਸਿਰਫ ਤਾਰੀਫ ਕਰਾਉਣ ਦਾ ਤਰੀਕਾ, ਜਿਵੇਂ ਕੋਈ ਗਾਣਾ ਸੀ ਗਾਮੇ ਦਾ ਸਾਡੇ ਭਰਾ ਦਾ ਨਾ, ਕਿ ਸੋਹਣਿਆਂ ਦੀ ਯਾਰ ਉਹ ਹਰ ਚੀਜ਼ ਸੋਹਣੀ ਹੁੰਦੀ ਹੈ, ਚੁੰਨੀ ਜੁੱਤੀ ਘੱਗਰਾ ਕਮੀਜ਼ ਸੋਹਣੀ ਹੁੰਦੀ ਹੈ, ਸੋਹਣਿਆਂ ਦੇ ਸਭ ਅੰਦਾਜ਼ ਹੁੰਦੇ ਵੱਖਰੇ, ਸੋਹਣਿਆਂ ਦੇ ਸਭ ਨਾਲ ਲਿਹਾਜ਼ ਹੁੰਦੇ ਵੱਖਰੇ, ਹੈਲੋ ਹਾਏ ਥੈਂਕਸ ਪਲੀਜ਼ ਸੋਹਣੀ ਹੁੰਦੀ ਹੈ, ਸੋਹਣਿਆਂ ਦੀ ਯਾਰੋ ਹਰ ਚੀਜ਼ ਸੋਹਣੀ ਹੁੰਦੀ ਹੈ। ਜੇ ਡਰਾਮੇ ਵੀ ਕਰ ਰਹੇ ਹਾਂ ਨਾ ਕੁੜੀਆਂ, ਜਦੋਂ ਜਿਹੜੀ ਸੋਹਣੀ ਕੁੜੀ ਹੁੰਦੀ ਡਰਾਮਾ ਵੀ ਉਹਦਾ ਸੋਹਣਾ ਲੱਗਣ ਲੱਗ ਜਾਂਦਾ, ਵੀ ਹਾਂ ਐਵੇਂ ਅੱਛਾ ਮੈਂ ਕਿੱਥੇ ਸੋਹਣੀ ਹਾਂ ਸਰ, ਇਹ ਕਹਿਣਾ ਵੀ ਸੋਹਣਾ ਲੱਗੀ ਜਾਂਦਾ। ਦੇਖੋ, ਇਹ ਮੈਂ ਪੰਜਾਬੀ ਟੀਵੀ ਨੂੰ ਪਲੀਜ਼ ਰਿਕੁਐਸਟ ਕਰਦੀ ਹਾਂ, ਇੰਨਾ ਕੁ ਕਲਿੱਪ ਕੱਟ ਕੇ ਦੇ ਦਿਓ ਇੰਸਟਾਗ੍ਰਾਮ 'ਤੇ ਪਾਉਣ ਲਈ, ਤਾਂ ਕਿ ਮੇਰੀ ਹੋਰ ਜ਼ਿਆਦਾ ਚੜ੍ਹਾਈ ਹੋ ਸਕੇ ਅਤੇ ਮੇਰੇ ਫੋਲੋਅਰਸ ਵੱਧ ਸਕਣ। ਦੇਖ ਲਓ ਹੋਈ ਹੋਈ ਆ, ਤੁਸੀਂ ਤੁਹਾਨੂੰ ਵਹਿਮ ਕਿਹੜੀ ਗੱਲ ਦਾ ਵਹਿਮ, ਟੈਨਸ਼ਨ ਲਈ ਦੱਸੋ।
ਗੱਲਾਂ ਦਾ ਸਿਲਸਿਲਾ ਕਿਤੇ ਹੋਰ ਚਲਾ ਗਿਆ। ਚਲੋ ਕੋਈ ਗੱਲ ਨਹੀਂ, ਪਰ ਬਹੁਤ ਵਧੀਆ ਹੈ ਕਿਉਂਕਿ ਇੱਦਾਂ ਦਾ ਕੰਪਲੀਮੈਂਟ ਮੈਨੂੰ ਅੱਜ ਤੱਕ ਨਹੀਂ ਦਿੱਤਾ, ਮੰਮੀ ਨੇ ਵੀ ਨਹੀਂ ਦਿੱਤਾ ਕਦੀ। ਹੋਰ ਦੱਸੋ। ਮਾਮਾ ਐਕਚੁਅਲੀ ਮਾਮਾ ਨੂੰ ਇਹ ਹੁੰਦਾ ਕਿ ਐਵੇਂ ਨਜ਼ਰ ਨਾ ਲੱਗ ਜਾਏ ਮੇਰੀ ਕੁੜੀ ਨੂੰ, ਮਾਮਾ ਕਦੇ ਨਹੀਂ ਕਹਿੰਦੀਆਂ ਹੁੰਦੀਆਂ ਸੋਹਣੀਆਂ, ਉਹ ਇਕੱਲੀਆਂ ਕਹਿੰਦੇ ਮੇਰਾ ਪੁੱਤ ਬਹੁਤ ਸੋਹਣਾ। ਸਰ ਹੁਣ ਇੰਟਰਵਿਊ ਨਹੀਂ ਹੋ ਰਿਹਾ ਕਿਉਂਕਿ ਹੁਣ ਮੇਰੇ ਤੋਂ ਸੰਗ ਲੱਗ ਰਹੀ ਹੈ ਮੈਨੂੰ ਬਹੁਤ ਜ਼ਿਆਦਾ, ਪਰ ਕੋਈ ਗੱਲ ਨਹੀਂ, ਕੰਟਰੋਲ ਕੰਟਰੋਲ। ਸਰ ਚਲੋ ਹੁਣ ਆਪਾਂ ਇਸ ਟੋਪਿਕ ਨੂੰ ਲੀਵ ਕਰਦੇ ਹਾਂ। ਸਰ ਸਰ ਤੁਹਾਡੇ ਡਿਊਟ ਸੌਂਗ ਆਏ ਬਹੁਤ ਜ਼ਿਆਦਾ, ਠੀਕ ਹੈ ਸਰ, ਤੁਹਾਡੇ ਡਿਊਟ ਦੋ ਤਿੰਨ ਕੀ ਹੈ, ਤਿੰਨ ਜਾਂ ਚਾਰ ਹੋਣਗੇ। ਹਾਂਜੀ, ਅਤੇ ਸਰ ਤੁਹਾਡੇ ਡਿਊਟ ਸੌਂਗਸ ਦੇ ਵਿੱਚੋਂ, ਕਿਉਂਕਿ ਤੁਸੀਂ ਹੁਣ ਜਿਹੜਾ ਗਾਣਾ ਆਪਾਂ ਤੁਹਾਡੇ ਤੋਂ ਸੁਣਿਆ ਉਹ ਸੀ ਤੁਹਾਡਾ ਸਿੰਗਲ ਜਿਹੜਾ ਤੁਹਾਨੂੰ ਬਹੁਤ ਪਸੰਦ ਆ, ਅਤੇ ਜੇ ਆਪਾਂ ਡਿਊਟ ਸੌਂਗ ਦੀ ਗੱਲ ਕਰੀਏ ਉਹਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਗਾਣਾ ਪਸੰਦ ਹੈ? ਡਿਊਟ ਗਾਣੇ ਵੀ ਸਾਰੀ ਦੁਨੀਆ ਨੇ ਸੁਣੇ ਹੋਣੇ, ਕਿਵੇਂ ਚਿੰਨਾ ਸੁਣਿਆ, ਚਿੰਨਾ ਤੂੰ ਪਕੜ ਦੇ ਲੜਵੇ, ਸੌਂ ਗੁਰੂ ਦੀ ਚੰਨ ਮੱਖਣਾ ਲੱਗਦਾ ਨਹੀਂ ਕਿਤੇ ਮਨ ਮੱਖਣਾ, ਆਇਆ ਤੇਰੇ 'ਤੇ ਜਦੋਂ ਦਾ ਇਹਨੇ ਮੂੰਹ 'ਤੇ ਨਹੀਂ ਧਰਿਆ ਅੰਨ ਮੱਖਣਾ, ਫਿਰ ਆਇਆ ਸੀ ਜੇ ਤੂੰ ਕਿਸੇ ਨਾਲ ਗੱਲ ਕਰਨੀ ਨਹੀਂ ਕੋਈ, ਫਿਰ ਐਵੇਂ ਕਿਉਂ ਸ਼ਕੀਨੀ ਲਾਵੇਂ, ਆ ਸੁਰਮਾ ਪੰਜ ਰੱਤੀਆਂ ਦੱਸ ਕਿਹੜੇ ਸ਼ੌਕ ਨੂੰ ਪਾਵੇਂ। ਪਲੀਜ਼ ਇੱਕ ਵਾਰੀ ਗਾਣਾ, ਇਹ ਮੇਰਾ ਬਹੁਤ ਫੇਵਰੇਟ ਆ। ਜਦੋਂ ਮੈਂ ਇੱਥੇ ਆ ਰਹੀ ਸੀ ਨਿੱਕੂ ਸਰ ਨਾਲ ਮਿਲਣ, ਯੂਨੋ ਮੈਂ ਸੋਚ ਰਹੀ ਸੀ ਕਿ ਮੈਂ ਗਾਣਾ ਸੁਣਨਾ ਹੀ ਸੁਣਨਾ ਹੈ, ਪਿੱਛੇ ਸਾਡੀ ਟੀਮ ਖੜੀ ਹੈ, ਸਭ ਨੂੰ ਪਤਾ ਕਿ ਮੈਂ ਗਾਣਾ ਗੱਡੀ 'ਚ ਲਾਇਆ ਹੋਇਆ ਸੀ ਇਹ ਗਾਣਾ। ਸਰ ਇਹ ਪਲੀਜ਼ ਸੁਣਾ ਦਿਓ ਲਾਈਵ। ਐਕਚੁਲੀ ਜਦੋਂ ਕਿਵੇਂ ਚੰਦਾ ਸੁਣਿਆ ਗਾਣਾ ਕੀਤਾ, ਅਤੇ ਉਹ ਤੋਂ ਬਾਅਦ ਸੌਂ ਗੁਰੂ ਦੀ ਆਇਆ, ਅਤੇ ਤੀਜਾ ਗਾਣਾ ਸੀ ਇਹ ਕੀਤਾ ਸੀ, ਇਹਦੀ ਵੀਡੀਓ ਨਹੀਂ ਬਣਾਈ ਸੀ। ਲੇਕਿਨ ਮੇਰਾ ਪਹਿਲਾ ਗਾਣਾ ਸੀ ਇੱਦਾਂ ਦੇ ਸਟਾਈਲ ਦਾ ਡਿਊਟ, ਜਿਹੜਾ ਡਬਲ ਬੀਟ 'ਤੇ ਸੀਗਾ। ਜੇ ਤੂੰ ਕਿਸੇ ਨਾਲ ਗੱਲ ਕਰਨੀ ਨੀ ਕੋਈ, ਫਿਰ ਐਵੇਂ ਕਿਉਂ ਸ਼ੁਕੀਨੀ ਲਾਵੇਂ, ਨੀ ਸੁਰਮਾ ਪੰਜ ਰੱਤੀਆਂ ਦੱਸ ਕਿਹੜੇ ਸ਼ੌਕ ਨੂੰ ਪਾਵੇਂ, ਨੀ ਸੁਰਮਾ ਪੰਜ ਰੱਤੀਆਂ। ਜਵਾਬ ਆਉਂਦਾ ਹੈ, ਵੇ ਮੈਂ ਤਾਂ ਤੇਰੇ ਅੱਗੇ ਪੱਲਾ ਲੱਡੂਆਂ ਨੂੰ ਕੀਤਾ, ਦਈ ਜਾਨ ਮੱਕੀ ਦੇ ਦਾਣੇ, ਵੇ ਗੋਲੀ ਮਾਰੋ ਆਸ਼ਿਕ ਦੇ, ਜਿਹੜਾ ਅੱਖ ਦੀ ਰਮਜ਼ ਨਾ ਜਾਣੇ, ਵੇ ਗੋਲੀ ਮਾਰੋ ਆਸ਼ਿਕ ਦੇ। ਤਾਂ ਬਹੁਤ ਸੋਹਣਾ ਹੈ ਐਕਚੁਅਲੀ, ਮੈਨੂੰ ਇਹਨਾਂ ਗੱਲਾਂ 'ਚ ਸੱਚੀ ਇਸ ਕਰਕੇ ਵੀ ਮਜ਼ਾ ਆਉਂਦਾ ਹੈ ਕਿ ਜਿੰਨੇ ਸਾਡੇ ਮੇਰੇ ਸਮਕਾਲੀ ਆਰਟਿਸਟਾਂ ਦੇ ਸਭ ਦੇ ਗਾਣੇ ਨੇ, ਜਾਂ ਥੋੜ੍ਹੇ ਜਿਹੇ ਸਿੰਸੀਅਰ ਆਰਟਿਸਟਾਂ ਦੇ ਗਾਣੇ ਨੇ, ਉਹਨਾਂ 'ਚ ਜੇ ਗੋਲੀ ਦੀ ਗੱਲ ਵੀ ਕੀਤੀ ਹੋਊ ਤਾਂ ਕਿਸੇ ਵਿਰਸੇ ਨਾਲ ਜੁੜੀ ਹੋਈ, ਬੋਲੀ ਦੇ ਵਿੱਚੋਂ ਲੈ ਕੇ ਕੋਈ ਰੰਗ ਦੀ ਗੱਲ ਕੀਤੀ ਹੋਊਗੀ, ਜਿਵੇਂ ਗੋਲੀ ਮਾਰੋ ਆਸ਼ਕ ਦੇ, ਜਿਹੜਾ ਅੱਖ ਦੀ ਰਮਜ਼ ਨਾਲ ਜਾਣੇ, ਨੋਰਮਲੀ ਟਾਂਟ ਕੀਤਾ ਹੋਇਆ ਹੈ ਨਾ। ਲੇਕਿਨ ਕਦੇ ਅਸੀਂ ਪੁਰਾਣਿਆਂ ਨੇ ਇਹ ਨਹੀਂ ਵੀ ਜਿਵੇਂ ਅੱਜ ਕੱਲ੍ਹ ਚੱਲਦਾ ਹਥਿਆਰ ਚੱਕ ਲਏ ਜਾਂ ਅਸਲਾ ਪ੍ਰਮੋਟ ਕਰਨ ਲੱਗੇ ਜਾਂ ਨਸ਼ਿਆਂ ਨੂੰ ਪ੍ਰਮੋਟ ਕਰਨ ਲੱਗੇ, ਹੈ ਨਾ। ਸੋ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਜਿਹੜੇ ਚੀਜ਼ਾਂ ਤੁਹਾਡੀ ਆਪਣੀ ਜਨਰੇਸ਼ਨ ਨੂੰ, ਤੁਹਾਡੇ ਆਪਣੇ ਬੱਚਿਆਂ ਨੂੰ ਤੁਹਾਨੂੰ ਲੱਗਦਾ ਹੋਵੇ ਕਿ ਆਉਣ ਵਾਲੇ ਸਾਡੇ ਭਵਿੱਖ ਨੂੰ ਖਰਾਬ ਕਰ ਸਕਦੀਆਂ ਨੇ ਨਾ, ਉਹ ਕਦੇ ਨਾ ਗਾਓ, ਕਿਉਂਕਿ ਆਉਣ ਵਾਲਾ ਭਵਿੱਖ ਤੁਹਾਡੇ ਬੱਚੇ ਨੇ। ਜੇ ਕੱਲ੍ਹ ਨੂੰ ਉਹਨਾਂ ਨੇ ਹਥਿਆਰ ਚੱਕ ਲਏ ਜਾਂ ਉਹਨਾਂ ਨੇ ਚਿੱਟੇ ਚੱਕ ਲਏ, ਫਿਰ ਬਹੁਤ ਮੁਸ਼ਕਲਾਂ ਆਉਣਗੀਆਂ। ਸਰ ਇਹ ਸੀ ਤਾਂ ਤੁਸੀਂ ਆਪਣਾ ਡਿਊਟ ਸੌਂਗ ਗਾਇਆ। ਸਰ ਡਿਊਟ ਸੌਂਗ ਤੁਸੀਂ ਜਿਨ੍ਹਾਂ ਜਿਨ੍ਹਾਂ ਨਾਲ ਵੀ ਕੀਤਾ ਅੱਜ ਤੱਕ, ਜਸਪਿੰਦਰ ਨਰੂਲਾ ਮੈਮ ਨਾਲ ਵੀ ਤੁਸੀਂ ਕੀਤਾ ਕਿ ਸੌਂ ਗੁਰੂ ਦੀ ਚੱਲ ਮੱਖਣਾ, ਸਰ ਇੱਦਾਂ ਦੇ ਕਿਹੜੇ ਫੀਮੇਲ ਆਰਟਿਸਟ ਨੇ ਜਿਨ੍ਹਾਂ ਨਾਲ ਕੰਮ ਕਰਕੇ ਤੁਹਾਨੂੰ ਬਹੁਤ ਵਧੀਆ ਲੱਗਿਆ, ਤੁਸੀਂ ਅੱਜ ਵੀ ਚਾਹੁੰਦੇ ਹੋ ਕਿ ਉਹਨਾਂ ਨਾਲ ਇੱਕ ਡਿਊਟ ਸੌਂਗ ਕੀਤਾ ਜਾਵੇ? ਅਸੀਂ ਹੁਣ ਪਲੈਨਿੰਗ ਕੀਤੀ ਹੈ, ਮੇਰੀ ਰੂਬੀ ਭਾਅ ਜੀ ਜਿਹੜੇ ਫਾਈਨ ਟੱਚ, ਜਿੱਥੇ ਸਾਡੇ ਮੇਰੇ ਤਿੰਨ ਛੱਤਰਵੀਰ ਦੇ ਬਹੁਤ ਸਾਰੇ ਗਾਣੇ ਆਏ, ਅਤੇ ਉੱਥੇ ਨੂੰ ਗੱਲ ਹੋਈ ਸੀ ਕਿ ਅਸੀਂ ਡਿਊਟ ਗਾਣਾ ਪਲਾਨ ਕੀਤਾ, ਹੁਣ ਦੁਬਾਰਾ ਕਾਫੀ ਚੀਜ਼ਾਂ ਹੁਣ ਸ਼ੁਰੂ ਹੋ ਰਹੀਆਂ ਉੱਥੋਂ। ਅਤੇ ਜਿੱਦਣ ਅਸੀਂ ਗਾਣਾ ਸਿਲੈਕਟ ਕੀਤਾ, ਗਾਣਾ ਫਾਈਨਲ ਹੋ ਗਿਆ, ਹੁੰਦੀ ਸਾਰੀ ਕਹਿੰਦੇ ਵੀ ਆਪਾਂ ਇਹ 'ਚ ਕੁੜੀ ਹੁਣ ਕਿਹੜੀ ਜਿਹੜੀ ਡਿਊਟ ਕੁੜੀ ਨਾਲ ਕਰੀਏ, ਹੈ ਨਾ। ਇੰਨੀ ਗੱਲ ਕਹਿ ਕੇ ਭਾਅ ਜੀ ਚੁੱਪ ਕਰਕੇ ਆਪੇ ਬੋਲਣ ਲੱਗੇ, ਨੌ ਬੋਲਣ ਲੱਗੇ ਜਦੋਂ, ਪਹਿਲਾਂ ਤਾਂ ਰੂਬੀ ਭਾਅ ਜੀ, ਇੱਧਰੋਂ ਮੈਂ, ਉੱਧਰੋਂ ਨਛੱਤਰਵੀਰ, ਉੱਧਰੋਂ ਰਕੇਸ਼ ਹੋਣੀ ਆਇਆ, ਤਿੰਨ ਚਾਰ ਜਾਣੇ, ਉੱਧਰੋਂ ਗੁਰਮੀਤ ਭਾਅ ਜੀ ਬੈਠੇ, ਸਾਡੇ ਪੰਜਾਂ ਦੇ ਮੂੰਹ 'ਚ ਇਕਦਮ ਨਿਕਲਿਆ ਜਸਪਿੰਦਰ ਨਰੂਲਾ ਕਰਦੇ ਆ, ਆਪਣੀ ਟੀਮ ਦੇ ਪੁਰਾਣੇ ਮੈਂਬਰ ਨੇ, ਕਿਉਂਕਿ ਉਹ ਜਿਹੜੀਆਂ ਆਵਾਜ਼ਾਂ ਨੇ ਜਾਂ ਉਹ ਜਿਹੜੇ ਉਹਨਾਂ ਕੋਲ ਗਾਇਕੀ ਹੈ, ਉਹਦਾ ਤਾਂ ਕੋਈ ਜਵਾਬ ਹੀ ਹੈ ਨਹੀਂ। ਅੱਜ ਬਹੁਤ ਸਾਰੀਆਂ ਕੁੜੀਆਂ ਬਹੁਤ ਅੱਛਾ ਗਾਉਂਦੀਆਂ ਨੇ, ਲੇਕਿਨ ਸਾਡੇ ਮਨ 'ਚ ਕਿਤੇ ਨਾ ਕਿਤੇ ਇਹ ਸੀਗਾ ਕਿ ਇੱਕ ਗਾਣਾ ਆਪਾਂ ਉਹਨਾਂ ਨਾਲ ਦੁਬਾਰਾ ਕਰੀਏ। ਹੁਣ ਮੇਰਾ ਗਾਣਾ ਡਿਊਟ ਇੱਕ ਉਦੋਂ ਪਹਿਲਾਂ ਵੀ ਆ ਰਿਹਾ ਜਿਹੜਾ 18 ਤਰੀਕ ਨੂੰ ਰਿਲੀਜ਼ ਹੈ, JSL ਨੇ ਮਿਊਜ਼ਿਕ ਕੀਤਾ ਅਤੇ ਮੱਟ ਸ਼ੇਰਵਾਲ ਦਾ ਲਿਖਿਆ ਹੋਇਆ, ਅਤੇ ਮੇਰੇ ਨਾਲ ਉਹਦੇ ਵਿੱਚ ਮਿਸ ਪੂਜਾ, ਹਾਂਜੀ ਹਾਂ, ਉਹਦੇ ਵਧੀਆ ਗਲੈਨ। ਕੀ ਕਹੂੰਗੀ ਜੇ ਡੈਡੀ ਮੈਨੂੰ ਪੁੱਛਿਆ ਕਿ ਮੁੰਡਾ ਕੀ ਕੰਮ ਕਾਰ ਕਰਦਾ, ਬਸ ਤੇ ਅੱਗੇ ਜਵਾਬ ਕੀ ਆਉਂਦਾ? ਅੱਛਾ ਡਿਊਟ ਹੈ। ਬਹੁਤਾ ਸੋਚੀ ਨਾ ਤੂੰ, ਕਹਿ ਦੀ ਬਸ ਬੱਲੀਏ, ਮੁੰਡਾ ਮੈਨੂੰ ਪਿਆਰ ਕਰਦਾ। ਉਹ ਇਦਾਂ ਦੇ ਨਹੀਂ ਕਿਤੇ ਕਿਸ ਸਵਾਲ ਜਵਾਬ ਨਹੀਂ ਉਹ 'ਚ,
ਸਰ ਇਹ ਗਾਣੇ ਨਾ ਮਤਲਬ ਇੰਨੇ ਕੁ ਜ਼ਿਆਦਾ ਕਿਊਟ ਨੇ ਨਾ, ਬੰਦਾ ਉਈ ਫੀਲਿੰਗ ਜਿਹੀ ਲੈਣ ਲੱਗ ਗਈ ਅੰਦਰ ਤੋਂ। ਐਕਚੁਅਲੀ ਚੱਕਰ ਕੀ ਹੈ, ਜਦੋਂ ਨਾ ਬੰਦਾ ਖੁਦ ਕਿਊਟ ਹੋਵੇ ਤਾਂ ਗਾਣੇ ਆਪਣੇ ਆਪ ਕਿਊਟ ਸਵੀਟ ਬਣਨ ਲੱਗ ਜਾਂਦੇ। ਇਹ ਤੀਜੀ ਚੌਥੀ ਵਾਰੀ ਮੇਰੇ ਹਿਸਾਬ ਨਾਲ ਗੱਲ ਕੀਤੀ ਨੇ। ਥੈਂਕ ਯੂ ਸੋ ਮਚ ਸਰ, ਤੁਸੀਂ ਸੱਚੀ ਬਹੁਤ ਸੋਹਣੇ ਹੋ, ਤੁਸੀਂ ਤਾਂ ਸਰ ਹੈ ਹੀ ਸੋਹਣੇ ਹੋ, ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸ ਚੁੱਕੀ ਹਾਂ ਸਰ। ਅੱਛਾ ਹੁਣ ਦੇਖੋ ਇੱਕ ਚੱਕਰ ਕੀ ਹੋਇਆ, ਜਿਹੜੀ ਕਹਿੰਦੇ ਨੇ ਜਿਹੜੀ ਐਨਰਜੀਆਂ ਨੇ ਕੰਮ ਕਰਦੀਆਂ ਨੇ ਜੀ, ਜਦੋਂ ਅਸੀਂ ਪੋਜ਼ਿਟਿਵ ਐਨਰਜੀਆਂ ਨਾਲ ਕੰਮ ਕਰਦੇ ਹਾਂ ਤਾਂ ਸਾਡੇ ਆਲੇ ਦੁਆਲੇ ਔਰਾ ਪੋਜ਼ਿਟਿਵ ਬਣ ਜਾਂਦਾ। ਹੁਣ ਤੁਹਾਨੂੰ ਮੈਂ 4-5 ਵਾਰ ਕਿਹਾ ਕਿ ਤੁਸੀਂ ਬਹੁਤ ਸਵੀਟ ਹੋ, ਤੁਸੀਂ ਬਹੁਤ ਸੋਹਣੇ ਹੋ, ਹੁਣ ਤੁਹਾਡੇ ਬਾਰੇ ਮੈਂ ਗੱਲ ਨਾ ਵੀ ਕਰਾਂ, ਮੈਂ ਆਪਣੀ ਵੀ ਗੱਲ ਕਰੀ ਜਾਵਾਂ, ਤੁਹਾਨੂੰ ਲੱਗੂ ਕਿ ਹਾਂ ਮੈਂ ਸੱਚੀ ਸਵੀਟ ਹਾਂ, ਮੇਰੇ ਬਾਰੇ ਗੱਲ ਹੋ ਰਹੀ ਹੈ, ਕਿਉਂਕਿ ਆਲੇ ਦੁਆਲੇ ਔਰਾ ਉੱਦਾਂ ਦਾ ਬਣ ਜਾਂਦਾ। ਇਸ ਲਈ ਕਦੇ ਵੀ ਇਹ ਗੱਲ ਕਹਿਣੀ ਹੋਣੀ ਕਿ ਮੈਂ ਇੱਦਾਂ ਨਹੀਂ, ਮਤਲਬ ਤੁਸੀਂ ਸੱਚੀ ਸਵੀਟ ਹੋ, ਇਸ ਲਈ ਸਵੀਟ ਬਣ ਕੇ ਵੀਰੋ, ਐਂਡ ਕਹੋ ਵੀ ਜੇ ਤੁਸੀਂ ਅੱਛੇ ਹੋ ਨਾ ਤਾਂ ਅੱਛਾ ਕਹੋ। ਅੱਜ ਦੇ ਟਾਈਮ ਦੁਨੀਆ ਨੂੰ ਜਿਤਾਉਣਾ ਪੈਂਦਾ ਕਿ ਮੈਂ ਅੱਛਾ, ਨਹੀਂ ਦੁਨੀਆ ਦੇ ਅੱਛਾ ਚੱਲ ਪਰੇ ਮੈਂ ਸੱਚੀ ਅੱਛਾ ਇਹ ਹੋਊ ਜਿਹੜਾ ਬੰਦਾ ਖੁਦ ਕਹਿੰਦਾ। ਅੱਜ ਕੱਲ੍ਹ ਖੁਦ ਕਹਿਣਾ ਪੈਂਦਾ, ਮੂੰਹੋਂ ਮੀਆਂ ਮਿੱਠੂ ਬਣਨਾ ਪੈਂਦਾ, ਉਹ ਬਣਿਆ ਕਰੋ। ਕੁਛ ਸਿੱਖਣ ਨੂੰ ਮਿਲਿਆ ਆ, ਪਰ ਬਹੁਤ ਵਧੀਆ ਗੱਲ ਸਿੱਖਣ ਨੂੰ ਮਿਲੀ ਹੈ। ਅਤੇ ਸਰ ਆਪਾਂ ਤੁਹਾਡੀ ਪ੍ਰੋਫੈਸ਼ਨਲ ਲਾਈਫ ਤੋਂ ਹਟ ਕੇ ਹੁਣ ਆਉਂਦੇ ਹਾਂ ਪਰਸਨਲ ਲਾਈਫ 'ਤੇ। ਸਰ ਤੁਸੀਂ ਖੁਦ ਸਿੰਗਰ ਹੋ, ਖੁਦ ਐਕਟਰ ਹੋ, ਤੁਹਾਡੀ ਫੈਮਿਲੀ ਨੇ ਤੁਹਾਡੇ ਸਾਰੇ ਗਾਣੇ ਸੁਣੇ ਹੋਣਗੇ, ਬਟ ਜੇ ਆਪਾਂ ਤੁਹਾਡੇ ਤੋਂ ਹਟ ਕੇ ਕਿਸੇ ਸਿੰਗਰ ਦੀ ਗੱਲ ਕਰੀਏ ਤਾਂ ਤੁਹਾਡੀ ਫੈਮਿਲੀ ਕਿਹਨੂੰ ਸੁਣਨਾ ਪਸੰਦ ਕਰਦੀ ਹੈ? ਮੈਂ ਬਹੁਤਾ ਧਿਆਨ ਜਿਹਾ ਦਿੱਤਾ ਨਹੀਂ, ਪਰ ਜੇ ਮੇਰੀ ਵਾਟੀ ਦੀ ਗੱਲ ਕਰੀਏ, ਨਛੱਤਰ ਵੀਰ ਦੇ ਗਾਣੇ ਬਹੁਤ ਸੁਣਦੀ ਆ ਜਦੋਂ ਕਿਤੇ ਅਸੀਂ ਸਫ਼ਰ 'ਚ ਜਾਣਾ ਹੁੰਦਾ, ਅਤੇ ਨੁਸਰ ਸਾਹਿਬ ਦੀਆਂ ਕਵਾਲੀਆਂ ਮੋਸਟ ਪ੍ਰੋਬਲੀ ਉਹ ਸੁਣਦੇ ਨੇ ਸਾਰੇ, ਅਤੇ ਬੱਚੇ ਸਰ, ਅਤੇ ਬੱਚਿਆਂ ਨੂੰ ਮੈਂ ਸੱਚੀ ਨਹੀਂ ਕਦੇ ਪੁੱਛਿਆ ਧਿਆਨ ਨਹੀਂ। ਅਤੇ ਜੇ ਡੈਡ ਨਾਲ, ਹੁਣ ਮੇਰੇ ਡੈਡ ਨੇ ਹਮੇਸ਼ਾ ਕਹਿਣਾ ਉਹ ਰਫੀ ਸਾਹਿਬ ਦੇ ਜਾਂ ਲਤਾ ਜੀ ਦੇ ਗਾਣੇ ਲਾ ਲਾ, ਮੈਨੂੰ ਉਹਨਾਂ ਤੋਂ ਜਿਹੜੀ ਉਹ ਹਿੰਦੀ ਗਾਣੇ ਸੁਣਨ ਦੀ ਚਿਟਕ ਲੱਗੀ ਸੀਗੀ। ਮੈਂ ਬਹੁਤ ਜ਼ਿਆਦਾ ਰਫੀ ਸਾਹਿਬ ਨੂੰ ਅਤੇ ਲਤਾ ਜੀ ਨੂੰ ਸ਼ੁਰੂ ਤੋਂ ਸੁਣਿਆ, ਫਿਰ ਆਪਣੀ ਲਾਈਨ 'ਚ ਆ ਕੇ ਗੁਰਦਾਸ ਮਾਨ ਸਾਹਿਬ, ਕੁਲਦੀਪ ਮਾਣਕ ਜੀ, ਬਿੰਦਰਕੀਆ ਸਾਹਿਬ, ਇਹਨਾਂ ਨੂੰ ਬਹੁਤ ਸੁਣਿਆ। ਸੋ ਬੱਚਿਆਂ ਨੂੰ ਜਾ ਕੇ ਪੁੱਛੂ ਅੱਜ, ਮੈਂ ਸੱਚੀ ਧਿਆਨ ਨਹੀਂ ਹੈਗਾ ਮੇਰਾ, ਤੁਸੀਂ ਕੀ ਸੁਣਦੇ ਹੋ? ਨਛੱਤਰ ਗਿੱਲ ਸਰ ਜਿਵੇਂ ਤੁਸੀਂ ਕਹਿ ਰਹੇ ਹੋ, ਉਹਨਾਂ ਦਾ ਕੋਈ ਇੱਦਾਂ ਦਾ ਗਾਣਾ ਜਿਹੜਾ ਤੁਹਾਨੂੰ ਬਹੁਤ ਪਸੰਦ ਆ? ਜਦੋਂ ਤੱਕ ਇਹ ਅੱਖੀਆਂ ਪਾਣੀ ਵੇ ਸੱਜਣਾ, ਮੈਂ ਨਾ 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 ਨਾ। ਜਦੋਂ ਤੱਕ ਇਹ ਅੱਖੀਆਂ ਚ ਪਾਣੀ ਹੋਏ ਸੱਜਣਾ, ਮੈਂ ਅੱਜ ਦੇ ਸਿੰਗਰਾਂ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਦੇ ਵਿੱਚੋਂ ਲੱਗਦਾ ਤੁਹਾਨੂੰ ਕਿਸੇ ਦਾ ਗਾਣਾ ਕੋਈ ਪਸੰਦ ਆਇਆ ਹੋਵੇ ਸਰ? ਨਵੇਂ ਮੁੰਡੇ ਬਹੁਤ ਅੱਛਾ ਗਾਉਂਦੇ ਨੇ, ਮੈਂ ਅਕਸਰ ਕਹਿੰਦਾ ਮਨਕੀਰਤ ਦੇ ਗਾਣੇ ਮੈਨੂੰ ਬਹੁਤ ਪਿਆਰੇ ਲੱਗਦੇ ਨੇ, ਪਰ ਮਨਕੀਰਤ ਦੇ ਉਹ ਗਾਣੇ ਜਿਹੜੇ ਗੱਲਾਂ ਮਿੱਠੀਆਂ ਦੀ ਪੱਟੀ ਹੋਈ ਆ, ਉੱਦਾਂ ਦੇ ਜਿਹੜੇ ਜੋ ਮੈਨੂੰ ਖੁਦ ਨੂੰ ਲੱਗਦਾ ਹੁੰਦਾ ਕਈ ਵਾਰ ਕਿ ਅਸੀਂ ਇੱਦਾਂ ਦੇ ਗਾਣੇ ਬਹੁਤ ਗਾਏ ਨੇ, ਹੈ ਨਾ, ਸੋ ਉਹ ਚੀਜ਼ਾਂ ਬਹੁਤ ਚੰਗੀਆਂ ਲੱਗਦੀਆਂ ਨੇ। ਹੋਰ ਨਵੇਂ ਮੁੰਡਿਆਂ 'ਚ ਬਹੁਤ ਸਾਰੇ ਮੁੰਡੇ ਨੇ, ਜਸ ਮਾਨਕ ਬਹੁਤ ਅੱਛਾ ਗਾਉਂਦਾ, ਅਤੇ ਹੋਰ ਵੀ ਕਈ ਆਰਟਿਸਟ ਹੋਣਗੇ ਜਿਹੜੇ ਅੱਛਾ ਗਾਉਂਦੇ ਨੇ। ਅਤੇ ਇਹ ਸੀ ਦੇਖੋ ਨਾਲ ਦੀ ਨਾਲ ਗਾਣੇ ਨੇ ਜਿਹੜੇ ਪੰਜਾਬੀ ਟੀ ਵੀ 'ਤੇ ਪਲੇ ਹੋ ਰਹੇ ਨੇ, ਤੁਸੀਂ ਗਾਣਿਆਂ ਨੂੰ ਇੰਜੋਏ ਵੀ ਕਰ ਰਹੇ ਹੋ, ਗਾਣੇ ਜਿਹੜੇ ਟਰੈਕ 'ਤੇ ਚੱਲ ਰਹੇ ਨੇ ਉਹ ਤਾਂ ਤੁਸੀਂ ਇੰਜੋਏ ਕਰ ਹੀ ਰਹੇ ਹੋ, ਲਾਈਵ ਵੀ ਅਸੀਂ ਨਾਲ ਦੀ ਨਾਲ ਸਰ ਤੋਂ ਸੁਣ ਰਹੇ ਹਾਂ। ਅਤੇ ਸਰ ਟੁੱਟੇ ਦਿਲਾਂ ਦੀ ਦਵਾਈ ਤੁਹਾਡੇ ਗਾਣੇ ਸਪੈਸ਼ਲੀ, 14 ਫਰਵਰੀ ਆ ਰਹੀ ਹੈ ਸਰ, 14 ਫਰਵਰੀ ਆ ਰਹੀ ਹੈ, ਅਤੇ ਕਈਆਂ ਨੂੰ ਇਸ ਚੀਜ਼ ਦਾ ਫਾਇਦਾ ਵੀ ਆ, ਅਤੇ ਜਿਹੜੇ ਵਿਚਾਰੇ ਸਿੰਗਲ ਨੇ ਮੇਰੇ ਵਰਗੇ ਉਹਨਾਂ ਨੂੰ ਦੁੱਖ ਵੀ ਹੈ ਵਿਚਾਰਿਆਂ ਨੂੰ ਵੀ, ਹੈ ਨਾ, 14 ਫਰਵਰੀ ਕਿੱਦਾਂ, ਉਹ ਫਿਰ ਸਰ ਜ਼ਿਆਦਾ ਤੁਹਾਡੇ ਗਾਣੇ ਸੁਣਨਗੇ 14 ਫਰਵਰੀ ਨੂੰ। ਤੁਹਾਡੇ ਬਹੁਤ ਸਾਰੇ ਟੁੱਟੇ ਦਿਲਾਂ ਵਾਲੇ ਗਾਣੇ ਆਏ ਜਿਨ੍ਹਾਂ ਨੇ ਪਾਸਟ ਦੇ ਵਿੱਚ ਮੈਨੂੰ ਵੀ ਬਾਕੀਆਂ ਨੂੰ ਵੀ ਟੁੱਟੇ ਦਿਲਾਂ ਨੂੰ ਰਾਹਤ ਮਿਲੀ ਹੈ ਸਰ, ਉਹਨਾਂ ਵਿੱਚੋਂ ਕੋਈ ਟੁੱਟੇ ਦਿਲ ਵਾਲਾ ਗਾਣਾ ਜਿਹੜਾ ਤੁਹਾਨੂੰ ਬਹੁਤ ਪਸੰਦ ਆ ਆਪਣਾ ਹੀ? ਤੁਸੀਂ ਮੈਨੂੰ ਇਹ ਦੱਸੋ ਚੱਲਣਾ ਕਦੋਂ ਪ੍ਰੋਗਰਾਮ? ਸੈਟਰਡੇ ਸੰਡੇ ਹੁਣੀ ਨਾ, ਇਹ ਵੈਲੈਂਟਾਈਨ ਡੇ ਤੋਂ ਪਹਿਲਾਂ ਚੱਲਣਾ? ਹਾਂਜੀ ਹਾਂਜੀ ਸਰ, ਮੇਰੀ ਕੋਸ਼ਿਸ਼ ਤਾਂ ਹੈਗੀ ਕਿ ਉਦੋਂ ਪਹਿਲਾਂ ਅਸੀਂ ਰਿਲੀਜ਼ ਕਰ ਦਈਏ। ਮੇਰੇ ਕੋਲ ਇੱਥੇ ਗਾਣਾ ਪਿਆ ਸਰ, ਲੱਭ ਰਹੇ ਆ, ਨਹੀਂ ਮੈਨੂੰ ਵੈਸੇ ਯਾਦ, ਤੁਹਾਡੇ ਪੁਰਾਣੇ ਗਾਣਿਆਂ 'ਚ ਤਾਂ ਮੇਰੀ ਮੁਮਤਾਜ ਬੇਵਫਾ ਹੈ। ਨਹੀਂ ਮੈਂ ਤੁਹਾਨੂੰ ਉਹ ਤਾਂ ਕਹਿਣ ਲੱਗਿਆ, ਮੈਨੂੰ ਪਤਾ ਨਹੀਂ ਕਿਉਂ ਮੈਂ ਜ਼ਿੰਦਗੀ 'ਚ ਇੱਕ ਵਾਰ ਕਿਹਾ ਬੇਵਫਾ, ਮੈਨੂੰ ਦੁਬਾਰਾ ਇਹ ਗੱਲ ਕਹਿਣ ਨੂੰ ਕਦੇ ਦਿਲ ਨਹੀਂ ਕੀਤਾ। ਓਹੋ,
ਸਰ ਹੁਣ ਸਰ ਸੋਰੀ ਟੂ ਇੰਟਰਪਟ ਯੂ, ਇਹ ਗੱਲ ਤੁਸੀਂ ਬਹੁਤ ਵਧੀਆ ਕਹੀ, ਮੇਰੇ ਦਿਮਾਗ 'ਚ ਆ ਗਈ, ਮੈਂ ਭੁੱਲ ਗਈ ਸੀ ਸਰ ਟੁੱਟੇ ਦਿਲਾਂ ਵਾਲੇ ਗਾਣੇ ਤਾਂ ਤੁਸੀਂ ਬਹੁਤ ਗਾਏ ਨੇ, ਸਰ ਤੁਹਾਡਾ ਕਦੀ ਦਿਲ ਟੁੱਟਿਆ? ਮੈਂ ਸੋਚਿਆ ਗਾਣੇ ਦੀ ਗੱਲ ਚੱਲਦੀ ਆ, ਐਵੇਂ ਤੁਹਾਡਾ ਕਦੇ ਦਿਲ ਟੁੱਟਿਆ? ਕਿਉਂ ਮੇਰਾ ਤੁਹਾਨੂੰ ਜਿੰਨਾ ਮੈਂ ਇੱਦਾਂ ਦਾ ਮਸਤੀ ਕਰਨ ਵਾਲਾ ਹਸਮੁੱਖ ਲੱਗਦਾ, ਤੁਹਾਨੂੰ ਲੱਗਦਾ ਮੇਰਾ ਦਿਲ ਟੁੱਟਿਆ ਹੋਊ ਕਿਤੇ? ਟੁੱਟਿਆ ਤਾਂ ਹੋਣਾ, ਤੁਹਾਡੀ ਵਾਈਫ ਨੇ ਪ੍ਰੋਗਰਾਮ ਦੇਖਣਾ ਤਾਂ ਗੱਲ ਵੱਖਰੀ ਹੈ, ਉਦਾਂ ਦੱਸੋ। ਨਹੀਂ ਉਹਨੂੰ ਮੇਰੇ ਬਾਰੇ ਪਤਾ, ਉਹ ਮੇਰੀ ਲਾਈਫ ਨੂੰ ਸਾਰੀ ਮੇਰੀ ਖੁੱਲ੍ਹੀ ਕਿਤਾਬ ਉਹਦੇ ਸਾਹਮਣੇ, ਉਹ ਚੰਗੀ ਤਰ੍ਹਾਂ ਜਾਣਦੀ ਆ। ਕਿਤੇ ਨਾ ਕਿਤੇ ਜ਼ਿੰਦਗੀ 'ਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਸਭ ਦੇ ਹੁੰਦੀਆਂ ਨੇ। ਮੈਨੂੰ ਲੱਗਦਾ ਹੁੰਦਾ ਕਿ ਜਿਹੜੇ ਆਰਟਿਸਟ ਦੀ ਲਾਈਫ 'ਚ ਇੱਦਾਂ ਦੀ ਕੋਈ ਗੱਲ ਕਦੇ ਨਾ ਹੋਈ ਹੋਵੇ ਨਾ, ਉਹ ਇੱਕ ਸਕਸੈਸਫੁਲ ਆਰਟਿਸਟ ਹੁੰਦਾ ਹੀ ਨਹੀਂ ਸ਼ਾਇਦ, ਹੈ ਨਾ। ਜਿਹੜੇ ਲੋਕ ਕਿਸੇ ਵੀ ਇਨਸਾਨ ਨੂੰ ਯੂਜ਼ ਕਰਦੇ ਨੇ, ਉਹ ਆਰਟਿਸਟ ਨਹੀਂ ਹੋ ਸਕਦੇ। ਜਿਹੜੇ ਕਿਤੇ ਨਾ ਕਿਤੇ ਦਿਲ ਨਾਲ ਚੱਲਦੇ ਨੇ, ਆਰਟਿਸਟ ਕਦੇ ਵੀ ਬਿਜ਼ਨਸਮੈਨ ਨਹੀਂ ਹੁੰਦਾ। ਬਿਜ਼ਨਸਮੈਨ ਬਹੁਤ ਘੱਟ ਆਰਟਿਸਟ ਹੋਣਗੇ, ਆਰਟਿਸਟ ਸਾਰੇ ਦਿਲ ਨਾਲ ਚੱਲਦੇ ਨੇ, ਦਿਲ ਨਾਲ ਕੋਈ ਬਿਜ਼ਨਸ ਨਹੀਂ ਹੁੰਦਾ, ਦਿਲ ਨਾਲ ਪਿਆਰ ਹੀ ਹੋ ਸਕਦਾ। ਸੋ ਮੈਨੂੰ ਤਾਂ ਲੱਗਦਾ ਮੈਨੂੰ ਤਾਂ ਕਈ ਵਾਰ ਹੋਇਆ ਹੋਣਾ। ਦੇਖੋ ਇਹ ਮਤਲਬ ਦਿਲ ਟੁੱਟਿਆ ਤਾਂ ਹੋਇਆ, ਅਤੇ ਸਰ ਜੇ ਟੁੱਟਿਆ ਤਾਂ ਜੋੜਿਆ ਕਿਹਨੇ? ਨਹੀਂ ਇਹ ਗੱਲਾਂ ਗੁੰਝਲਦਾਰ ਰਹੀਆਂ ਤੇ ਵੀ ਇੰਨੀਆਂ ਬੜੀਆਂ ਤਾਂ ਸੀਗੀਆਂ, ਵੀ ਜੋੜਿਆ ਕਿਹਨੇ ਦੱਸੋ? ਇਹ ਨਾ ਜਾਣ ਬੁੱਝ ਕੇ ਥੋੜ੍ਹੀ ਜਿਹੀ ਪੰਗੇ ਪਾਉਣ ਵਾਲੀਆਂ ਗੱਲਾਂ ਨੇ, ਐਵੇਂ ਪਤਾ ਨਹੀਂ ਕਿਹਨੂੰ ਕਿਹਨੂੰ ਫਿਰ ਇਹ ਗੱਲ ਸੁਣ ਕੇ ਫਿਰ ਦੁਬਾਰਾ ਦਿਲ ਟੁੱਟਣਗੇ। ਕੀ ਫਾਇਦਾ? ਕੋਈ ਚੰਗੀ ਗੱਲ ਆ ਕੋਈ? ਇਹ ਤੁਹਾਨੂੰ ਮੈਂ ਗਾਣਾ ਸੁਣਾਉਣਾ। ਹਾਂਜੀ ਹਾਂਜੀ ਸਰ ਸੁਣਾਓ। ਗਾਣਾ ਆ ਰਿਹਾ ਦੋਸਤੋ, ਜਿਹੜਾ ਵੈਲੈਂਟਾਈਨ ਡੇ 'ਤੇ ਅਸੀਂ ਪਲਾਨ ਕੀਤਾ, ਲੇਕਿਨ ਇੱਕ ਗਾਣਾ ਤਾਂ ਆਪਣਾ 8 ਤਰੀਕ ਨੂੰ ਜਿਹੜਾ ਹੁਣ ਚੱਲਿਆ ਅਤੇ ਇੱਕ ਆਪਣਾ ਗਾਣਾ ਜਿਹੜਾ 18 ਤਰੀਕ ਨੂੰ ਆਉਣਾ। ਸੋ ਮੈਨੂੰ ਲੱਗਦਾ ਨਹੀਂ ਕਿ ਵਿਚਾਲੇ ਜਗ੍ਹਾ ਬਚੂਗੀ ਜਿਹੜੀ 14 ਨੂੰ। ਇਹ ਗਾਣਾ ਸ਼ਾਇਦ ਥੋੜ੍ਹੇ ਦਿਨਾਂ ਬਾਅਦ ਅਸੀਂ ਰਿਲੀਜ਼ ਕਰਨਾ। ਮੈਂ ਤੁਹਾਨੂੰ 2 ਲਾਈਨਾਂ ਸੁਣਾਉਣਾ। ਕਹਿੰਦਾ ਆਹ ਜ਼ਿੰਦਗੀ ਆ ਮੇਰੀ ਯਾਰਾ ਮੇਰਿਆ, ਮੇਰੀ ਜ਼ਿੰਦਗੀ ਤੇ ਹੱਕ ਸਭ ਤੇਰੇ ਨੇ, ਤੇਰੀ ਮਰਜ਼ੀ ਦੇ ਨਾਲ ਪੂਰੇ ਕਰਨੇ, ਨਿੱਕੇ ਨਿੱਕੇ ਖੁਆਬ ਚੰਨਾ ਮੇਰੇ ਨੇ। ਇੱਕ ਤੇਰੇ ਪਿੱਛੇ ਵੈਰੀ ਸਭ ਬਣ ਗਏ, ਇੱਕ ਤੇਰੇ ਪਿੱਛੇ ਵੈਰੀ ਸਭ ਬਣ ਗਏ, ਉਹ ਨਹੀਂ ਜਾਣਦੇ ਤੂੰ ਬਣ ਗਿਆ ਫਤੂਰ ਕੁੜੀ ਦਾ, ਤੈਨੂੰ ਪਾਗਲਾ ਪਿਆਰ ਬੇਸ਼ੁਮਾਰ ਕਰਦੀ, ਇਹ ਤੋਂ ਵੱਧ ਕੋਈ ਨਾ ਕਸੂਰ ਕੁੜੀ ਦਾ। ਸਰ ਇਹ ਗਾਣਾ ਹੁਣ ਰਿਲੀਜ਼ ਹੋਣਾ। ਸਰ ਮੈਂ ਪਹਿਲਾਂ ਹੀ ਬਹੁਤ ਇਮੋਸ਼ਨਲ ਹੋ ਗਈ ਹਾਂ। ਓ ਮਾਈ ਗੋਡ ਸਰ, ਸੱਚੀ ਬਹੁਤ ਸੋਹਣਾ ਗਾਣਾ ਮੇਰੇ। ਸੱਚੀ ਮੈਨੂੰ ਬੜੇ ਦਿਨਾਂ ਬਾਅਦ ਇੱਕ ਜਿਹੜਾ ਮੈਨੂੰ ਐਂ ਲੱਗਦਾ ਮੇਰੇ ਦਿਲ ਦੇ ਬਹੁਤ ਕਰੀਬ ਆ ਗਾਣਾ, ਮਤਲਬ ਜਮਾਂ ਹੀ ਐਂ ਲੱਗਦਾ ਵੀ ਦਿਲ ਦੇ ਵਿੱਚੋਂ ਨਿਕਲੇ ਅਲਫਾਜ਼ ਇਹਦੇ ਵਿੱਚ ਲਿਖੇ ਹੋਏ ਨੇ। ਲਿਖਣ ਵਾਲਾ ਬੰਦਾ ਬਹੁਤ ਪਿਆਰਾ। ਕਦੋਂ ਰਿਲੀਜ਼ ਹੋ ਰਿਹਾ ਇਹ? ਬਸ ਇਹਦਾ ਅਸੀਂ ਵੀਡੀਓ ਕਰਨ ਵਾਸਤੇ 2-4 ਦਿਨ 'ਚ ਅਸੀਂ ਚੱਲਿਆ ਬਾਹਰ, ਅਤੇ ਕੋਸ਼ਿਸ਼ ਹੈਗੀ ਜੇ ਵੈਲੈਂਟਾਈਨ ਡੇ 'ਤੇ ਹੁੰਦਾ, ਅਦਰਵਾਈਜ਼ ਤਾਂ ਇਹ ਮਤਲਬ ਮਹੀਨੇ ਦੇ ਵਿੱਚ ਅਸੀਂ ਰਿਲੀਜ਼ ਕਰਨਾ ਜੇ ਵੈਲੈਂਟਾਈਨ ਡੇ 'ਤੇ ਨਾ ਕੀਤਾ। ਪਰ ਗਾਣੇ ਤਾਂ ਮੈਨੂੰ ਇੱਦਾਂ ਲੱਗਦਾ ਕਿ ਇੰਨਾ ਸੋਹਣਾ ਗਾਣਾ ਮੇਰਾ ਆਉਣ ਲੱਗਿਆ ਫਿਰ ਕਿੰਨੀ ਦੇਰ ਬਾਅਦ। ਮੈਨੂੰ ਖੁਦ ਨੂੰ ਇੱਕ ਗਾਣੇ ਨਾਲ ਬਹੁਤ ਇਸ਼ਕ ਹੋਇਆ ਹੋਇਆ, ਬਹੁਤ ਪਿਆਰ ਹੋਇਆ ਹੋਇਆ, ਬਹੁਤ ਮਜ਼ਾ ਆਉਣ ਵਾਲਾ ਇਸ ਗਾਣੇ ਦੇ ਨਾਲ। ਅਤੇ ਸਰ ਤੁਸੀਂ ਕਹਿ ਰਹੇ ਹੋ ਕਿ ਹਜੇ ਜਾਂ ਤਾਂ ਵੈਲੈਂਟਾਈਨ ਤੋਂ ਪਹਿਲਾਂ ਹੋਏਗਾ ਜਾਂ ਬਾਅਦ 'ਚੋਂ ਰਿਲੀਜ਼ ਹੋਏਗਾ? 2 ਗਾਣੇ ਰਿਲੀਜ਼ ਨੇ ਬੈਕ ਟੂ ਬੈਕ, 8 ਅਤੇ 18 ਦੇ ਵਿੱਚ ਸਿਰਫ 10 ਦਿਨ ਨੇ। ਉਹ 10 ਦਿਨਾਂ ਦੇ ਵਿੱਚ ਇਹਨਾਂ ਨੂੰ ਪ੍ਰਮੋਟ ਕਰਾਂਗੇ ਜਾਂ ਉਸ 3 ਗਾਣੇ ਨੂੰ ਕਰਾਂਗੇ। ਖਰਾਬ ਨਾ ਹੋ ਜਾਵੇ ਗਾਣਾ, ਬਹੁਤ ਸੋਹਣਾ। ਅਤੇ ਸਰ ਇਹ ਤਾਂ ਹੋ ਗਏ ਨਵੇਂ ਗਾਣੇ, ਪਰ ਜੇ ਟੁੱਟੇ ਦਿਲਾਂ ਨੂੰ ਦਵਾਈ ਦੇਣੀ ਹੋਵੇ ਤਾਂ ਪੁਰਾਣਿਆਂ ਦੇ ਵਿੱਚੋਂ ਕਿਹੜਾ ਗਾਣਾ ਆ ਜਿਹੜਾ ਦੇ ਸਕਦਾ? ਕੋਈ ਮਹਿਫਲ ਨਹੀਂ ਤਨਹਾਈ ਨਹੀਂ, ਜਦ ਹੁੰਦੀ ਤੇਰੀ ਗੱਲ ਨਹੀਂ, ਕੋਈ ਸਾਲ ਨਹੀਂ ਮਹੀਨਾ ਨਹੀਂ, ਕੋਈ ਦਿਨ ਨਹੀਂ ਕੋਈ ਪਲ ਨਹੀਂ, ਮੈਂ ਉੱਠਦਾ ਬਹਿੰਦਾ ਜਦੋਂ ਤੇਰੇ ਖਿਆਲੀ ਨਾ ਖੋਵਾਂ, ਤੈਨੂੰ ਯਾਦ ਤੇ ਤਾਂ ਕਰਾਂ ਜੇ ਕਦੇ ਭੁੱਲਿਆ ਹੋ, ਤੈਨੂੰ ਯਾਦ ਤੇ ਤਾਂ ਕਰਾਂ ਜੇ ਕਦੇ ਭੁੱਲਿਆ ਹੋ, ਮੈਂ ਤੈਨੂੰ ਯਾਦ ਤੇ ਤਾਂ ਕਰਾਂ ਜੇ ਕਦੇ ਭੁੱਲਿਆ ਹੋ। ਜਿਹੜਾ ਮਰਜ਼ੀ ਆਸ਼ਕ ਜਿੱਥੇ ਮਰਜ਼ੀ ਜਾ ਕੇ ਸੁਣ ਲੈ। ਮੈਨੂੰ ਇੱਦਾਂ ਲੱਗ ਰਿਹਾ ਕਿ ਮੈਂ ਇੰਟਰਵਿਊ ਮੇਰੇ ਤੋਂ ਲੈ ਨਹੀਂ ਹੋਣਾ, ਮੈਂ ਰੋਣ ਲੱਗ ਜਾਣਾ ਆ, ਹੈ ਨਾ। ਹਾਂਜੀ ਸਰ ਜੀ, ਗਾਣੇ ਤੁਹਾਡੇ। ਓਕੇ ਸਰ, ਹੁਣ ਆਪਾਂ ਆਉਂਦੇ ਹਾਂ, ਤੁਸੀਂ ਬਾਰ ਬਾਰ ਮੈਨੂੰ ਕੰਪਲੀਮੈਂਟ ਦੇ ਰਹੇ ਹੋ, ਅਤੇ ਹੁਣ ਆਪਾਂ ਤੁਹਾਡੇ ਤੋਂ ਇੱਕ ਸਵਾਲ ਪੁੱਛਦੇ ਹਾਂ। ਸਰ ਜਿੰਨੀਆਂ ਵੀ ਅਸੀਂ ਪਗੜੀ ਸੈਂਟਰ ਦੇਖਦੇ ਹਾਂ, ਠੀਕ ਹੈ, ਹਰ ਥਾਂ 'ਤੇ ਤੁਹਾਡੀ ਫੋਟੋ ਲੱਗੀ ਹੋਈ ਹੈ। ਤੁਸੀਂ ਸਰ ਪੰਜਾਬ 'ਚ ਦੇਖ ਲਓ ਜਾਂ ਆਊਟ ਆਫ ਪੰਜਾਬ ਚੱਲ ਜਾਓ, ਪਗੜੀ ਸੈਂਟਰ 'ਤੇ ਤੁਹਾਡੀ ਫੋਟੋ ਲੱਗੀ ਹੈ। ਸਰਦਾਰ ਮੁੰਡਾ ਤਾਂ ਚਾਹੁੰਦਾ ਹੀ ਇਹੀ ਹੈ ਕਿ ਪੱਗ ਬੰਨੀ ਆ ਤਾਂ ਇੰਦਰਜੀਤ ਨਿੱਕੂ ਵਰਗੀ, ਉਹ ਤਾਂ ਗੱਲ ਚਲੋ ਹੈ ਸਰ, ਤੁਸੀਂ ਟਰਬਨ ਕਿੰਗ ਹੋ, ਪਰ ਜੇ ਸਰ ਤੁਹਾਡੀ ਫਿਟਨੈਸ ਦੀ ਗੱਲ ਕੀਤੀ ਜਾਵੇ ਤਾਂ ਉਹ ਕਿੱਦਾਂ ਸਰ? ਤੁਸੀਂ ਅੱਜ ਵੀ ਇੰਨੇ ਕਾਇਮ? ਮੈਂ ਹੁਣੇ ਦੱਸ ਦੂੰ ਫਿਟਨੈਸ ਦਾ ਰਾਜ। ਸਭ ਤੋਂ ਪਹਿਲਾਂ ਪੰਜਾਬੀ ਟੀਵੀ ਦੇ ਸਾਰੇ ਜਿੰਨੇ ਸਾਰੀ ਟੀਮ ਹੈ, ਇਹ ਸਾਰਿਆਂ ਨੂੰ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਜਣੇ ਰਲ ਕੇ ਇਕੱਠੇ ਹੋਵੋ
ਅਤੇ ਰੋਇਲਟੀ ਦੇ ਵਿੱਚ ਮੈਨੂੰ ਦੱਸ ਦਿਓ ਮੈਂ ਤੋਂ ਕੀ ਲੈਣਾ। ਇਹ ਜਿੰਨੀ ਜਗ੍ਹਾ 'ਤੇ ਆਪਣੀਆਂ ਪੱਗਾਂ ਦੀਆਂ ਫੋਟੋਆਂ ਲੱਗੀਆਂ ਆਪਾਂ ਰੋਇਲਟੀ ਲੈਣੀ ਸ਼ੁਰੂ ਕਰੀਏ, ਘਰੇ ਬੈਠਣ ਨੂੰ ਬਿਜ਼ਨਸ ਸ਼ੁਰੂ ਹੋ ਜਾਣਾ ਹੈ ਨਾ। ਮੈਨੂੰ ਕਈ ਵਾਰ ਯਾਦ ਆਈ ਗੱਲ ਵੀ ਹਾਂ ਯਾਰ ਇੰਨੀਆਂ ਪੱਗਾਂ ਲੱਗੀਆਂ, ਜੇ ਆਪਾਂ ਥੋੜ੍ਹੀ ਥੋੜ੍ਹੀ ਰੋਇਲਟੀ ਸ਼ੁਰੂ ਕਰ ਦਈਏ ਕਿੰਨੀ ਰੋਇਲਟੀ ਆਊਗੀ, ਸੋਚਣ ਵਾਲੀ ਗੱਲ ਆ ਨਾ, ਵਿਹਲੇ ਬੈਠਣ ਨੂੰ ਪੈਸੇ। ਬਿਲਕੁਲ ਸਹੀ। ਪਰ ਸੱਚੀ ਹੈ ਇੰਨਾ ਪਿਆਰ ਕਰਨ ਵਾਲੇ ਜਿਹੜੇ ਮੈਨੂੰ ਇੰਨਾ ਪਿਆਰ ਇੰਨੀ ਦੇਰ ਤੋਂ ਕਰਦੇ ਆਉਂਦੇ ਨੇ, ਫਿਰ ਉਹੀ ਗੱਲ ਹੋਣੀ ਹੈ ਕਿ ਮੇਰੀ ਮੈਂ ਤੋਂ ਉਮਰ ਦਾ ਤਕਾਜ਼ਾ ਲਾਉਣ ਲੱਗ ਜਾਣਾ ਲੋਕਾਂ ਨੇ। ਮੈਨੂੰ 23 ਈਅਰ ਹੋ ਗਏ ਇਸ ਲਾਈਨ ਦੇ ਵਿੱਚ, ਤੁਹਾਡੀ ਉਮਰ ਦੇ ਨੇੜੇ ਤੇੜੇ ਮੇਰਾ ਕੈਰੀਅਰ ਹੋ ਗਿਆ ਹੈ ਨਾ। ਇੰਨੇ ਸਾਲਾਂ ਦੇ ਵਿੱਚ ਜਿਹੜੀ ਉਹ ਪੱਗ ਦੀ ਫੋਟੋ ਜਿਹੜੀ ਸ਼ੁਰੂ ਤੋਂ ਲੱਗੀ ਅੱਜ ਤੱਕ ਉੱਦਾਂ ਹੀ ਸਟਿਲ ਲੱਗੀਆਂ ਹੋਈਆਂ ਨੇ। ਸੋ ਇਹ ਵਾਹਿਗੁਰੂ ਦਾ ਵੀ ਸ਼ੁਕਰਾਨਾ ਅਤੇ ਜਿਹੜੇ ਮੇਰੇ ਫੈਨ ਨੇ ਚਾਹੁਣ ਵਾਲੇ ਨੇ ਉਹਨਾਂ ਦਾ ਵੀ ਸ਼ੁਕਰਾਨਾ ਅਤੇ ਜਿਨ੍ਹਾਂ ਨੇ ਲਾਈਆਂ ਉਹਨਾਂ ਦਾ ਵੀ ਸ਼ੁਕਰਾਨਾ। ਸੋ ਜਦੋਂ ਤੁਹਾਨੂੰ ਕਿਤੇ ਵੀ ਜਾਂਦੇ ਹੋ ਤੁਹਾਨੂੰ ਇਹ ਚੀਜ਼ਾਂ ਮਿਲਦੀਆਂ, ਤੁਹਾਨੂੰ ਜਿਵੇਂ ਹੁਣ ਮੈਂ ਵਾਰ ਵਾਰ ਕਹਿੰਦਾ ਤੁਸੀਂ ਬਹੁਤ ਸੁਣਨੇ ਹੋ, ਤੁਹਾਨੂੰ ਕੀ ਲੱਗੂ, ਤੁਸੀਂ ਵਾਰ ਵਾਰ ਆਪਣੇ 'ਤੇ ਹੋਰ ਧਿਆਨ ਦੇਣਾ ਸ਼ੁਰੂ ਕਰ ਦੋਗੇ। ਹਾਂ ਯਾਰ ਮੈਨੂੰ ਉਹਨੇ ਸੋਹਣਾ ਕਿਹਾ ਸੀ ਅਤੇ ਮੈਂ ਹੁਣ ਥੋੜ੍ਹਾ ਹੋਰ ਫਿੱਟ ਹੋ ਕੇ ਦਿਖਾਵਾਂ। ਜਦੋਂ ਸਾਨੂੰ ਵਾਰ ਵਾਰ ਇਹ ਕੰਪਲੀਮੈਂਟ ਮਿਲਦੇ ਨੇ ਜਾਂ ਸਾਨੂੰ ਕੋਈ ਬਹੁਤ ਪਿਆਰ ਕਰਨ ਵਾਲੇ ਲੋਕ ਮਿਲਦੇ ਨੇ, ਫਿਰ ਉਹਨਾਂ ਦੇ ਪਿਆਰ ਨਾਲ ਹੀ ਅਸੀਂ ਹੌਲੀ ਹੌਲੀ ਖੂਬਸੂਰਤ ਹੁੰਦੇ ਰਹਿੰਦੇ ਹਾਂ। ਸੋ ਮੈਨੂੰ ਉਹ ਪਿਆਰ ਥੋੜ੍ਹਾ ਨਹੀਂ, ਖੁੱਲ੍ਹੇ ਗੱਫੇ ਮਿਲੇ ਨੇ ਹਮੇਸ਼ਾ ਹੀ ਮੇਰੇ ਫੈਨਸ ਤੋਂ ਵੀ, ਜਿੱਥੇ ਜਿੱਥੇ ਦੁਨੀਆ ਜਿੱਥੇ ਜਿੱਥੇ ਵੀ ਗਿਆ ਹਰ ਜਗ੍ਹਾ ਤੋਂ। ਅਤੇ ਸਰ ਤੁਸੀਂ ਐਕਟਰ ਵੀ ਹੋ, ਸਿੰਗਰ ਵੀ ਹੋ, ਬਟ ਪਿੱਛੇ ਜੀ ਤੁਹਾਡੀ ਸਰ ਇੱਕ ਟਿਕਟੋਕ ਵੀਡੀਓ ਬਹੁਤ ਵਾਇਰਲ ਹੋਈ ਸੀ ਸੋਨੂ, ਠੀਕ ਹੈ, ਉਹ ਸੋਨੂ ਵਰਗੀ ਸੀ, ਮੰਮੀ ਮੈਂ ਜਾਣਾ ਹੈ ਕੈਨੇਡਾ, ਮੈਨੂੰ ਭੁੱਲ ਗਿਆ ਸੀ, ਇੱਦਾਂ ਦੀ ਕੋਈ ਟਿਊਨ ਦੇ ਵਿੱਚ ਸੀਗੀ ਇੱਕ ਵੀਡੀਓ ਬਹੁਤ ਚੱਲੇ ਸੀ ਕੈਨੇਡਾ, ਉੱਥੇ ਕੋਈ ਦੀਵਾਲੀ ਪ੍ਰੋਗਰਾਮ ਸੀਗਾ, ਦੀਵਾਲੀ ਦਾ ਮੇਲਾ ਸੀ, ਅਤੇ ਮੈਨੂੰ 4-5 ਦਿਨ ਪਹਿਲਾਂ ਕਹਿੰਦੇ ਭਾਅ ਜੀ ਉਹ ਇੱਕ ਬੋਲ ਕੇ ਭੇਜ ਦਿਓ ਕਿ ਮੈਂ ਵੀ ਆ ਰਿਹਾ ਤੁਹਾਡੇ ਪ੍ਰੋਗਰਾਮ 'ਤੇ, ਜਿਵੇਂ ਬੋਲਦੇ ਆ ਨੋਰਮਲੀ। ਮੈਂ ਸੋਚਿਆ ਯਾਰ ਹਰੇਕ ਬੰਦਾ ਜਦੋਂ ਕੋਈ ਆਪਾਂ ਬਾਹਰ ਕਿਤੇ ਵੀ ਜਾਣਾ ਜਾਂ ਸ਼ੋਅ ਹੋਣਾ ਉਹ ਤੋਂ ਪਹਿਲਾਂ ਇੱਦਾਂ ਹੀ ਬੋਲਦੇ ਆ, ਦੋਸਤੋ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਦਰਜੀਤ ਨਿੱਕੂ, ਮੈਂ ਆ ਰਿਹਾ ਤੁਹਾਡੇ ਆਪਣੇ ਸ਼ਾਰੀ ਇਹ ਬੋ ਕਰਕੇ, ਅਤੇ ਉਹ ਤੋਂ ਬਾਅਦ ਤੁਸੀਂ ਸਾਡੇ ਸ਼ੋਅ 'ਤੇ ਜ਼ਰੂਰ ਪਹੁੰਚਿਓ। ਨੋਰਮਲੀ ਮੈਸੇਜ ਲੋਕ ਇਗਨੋਰ ਵੀ ਕਰ ਦਿੰਦੇ ਨੇ ਕਈ ਵਾਰ, ਤਾਂ ਜਣਾ ਖਾਣੇ ਤੁਰਿਆ ਫਿਰਦਾ ਜਾਂ ਜਣਾ ਖਾਣੇ ਬੋਲਦਾ, ਉਹ ਇਨਫੋਰਮੇਸ਼ਨ ਤਾਂ ਲੋਕਾਂ ਨੂੰ ਫੋਟੋ ਦੇਖ ਕੇ ਮਿਲ ਜਾਂਦੀ ਹੈ, ਇੱਦਾਂ ਦੀਆਂ ਚੀਜ਼ਾਂ ਬਹੁਤ ਘੱਟ ਦੇਖਦੇ ਆ ਲੋਕ। ਮੇਰੇ ਮਨ 'ਚ ਆ ਕੋਈ ਨਵਾਂ ਕੀ ਕਰੀਏ, ਉਹਦੇ ਨਾਲ ਚਾਹ ਚੱਲਦਾ ਪਿਆ ਸੀ ਸੋਨੂੰ, ਹੈ ਨਾ। ਮੈਂ ਕੀਤਾ ਸਾਰੇ ਜਵਾਕ ਇਕੱਠੇ ਕੀਤੇ ਘਰੇ, ਅਸੀਂ ਪੌੜੀਆਂ 'ਚ ਕਰੇ ਸੀੜੀਆਂ 'ਤੇ ਬੈਠੇ, ਸਟੇਜ 'ਤੇ ਬੈਠ ਕੇ ਨਾਲ ਹੀ ਅਸੀਂ ਉਹ ਸ਼ੁਰੂ ਹੋ ਗਏ ਪਹਿਲਾਂ ਬਣਾ ਲਿਆ, ਮੰਮੀ ਮੈਂ ਉਹ ਜਿਹੜਾ ਮੇਰਾ ਪੁਰਾਣਾ ਸਟਾਈਲ ਸੀ ਨਾ ਉਹ ਵਾਲਾ, ਮੰਮੀ ਮੈਂ ਜਾਣਾ ਹੈ ਕੈਨੇਡਾ, ਹੈ ਨਾ, ਉਹ ਨਾਲ ਕਰਕੇ ਕੈਨੇਡਾ ਵਿੱਚ ਕਰਨੇ ਨੇ ਸ਼ੋ ਸ਼ੋ, ਉਹ ਗਰਦਨ ਨੂੰ ਯੂਜ਼ ਕਰਕੇ ਕੀਤਾ ਸੀ ਸਾਰਾ ਨਾ, ਸ਼ੋਆਂ ਵਿੱਚ ਪੈਣੇ ਨੇ ਭੰਗੜੇ, ਸ਼ੋਆਂ ਵਿੱਚ ਪੈਣੇ ਨੇ ਭੰਗੜੇ, ਭੰਗੜੇ ਦਾ ਕੰਮ ਵੈਸੇ ਕਿੱਡਾ, ਮੰਮੀ ਮੈਂ ਜਾਣਾ ਹੈ ਕੈਨੇਡਾ। ਸੋ ਉਹ ਪੰਗੇ ਲੈਂਦੇ ਸੀ, ਉਹ ਪੰਗੇ ਜਦੋਂ ਮੈਂ ਉਹਨਾਂ ਨੂੰ ਭੇਜਿਆ, ਮੈਨੂੰ ਨੈਕਸਟ ਡੇ ਉਹਨਾਂ ਦਾ ਫੋਨ ਆਇਆ, ਕਹਿੰਦੇ ਭਾਅ ਜੀ ਅਸੀਂ ਪ੍ਰਮੋਸ਼ਨ ਕਰ ਥੱਕ ਗਏ, ਅਸੀਂ ਇੰਨੇ ਪੈਸੇ ਲਾਏ ਪ੍ਰਮੋਸ਼ਨ ਦੇ ਉੱਪਰ, ਲੇਕਿਨ ਜਿਹੜਾ ਤੁਸੀਂ ਇੱਕ ਛੋਟਾ ਜਿਹਾ ਕਲਿੱਪ ਭੇਜਿਆ ਇਹ ਰਾਤੋਂ ਰਾਤ ਮਿਲੀਅਨ ਕ੍ਰੋਸ ਕਰ ਗਿਆ, ਐਂਡ ਸਾਡੇ ਇਕੱਲੇ ਇੱਥੇ ਨਹੀਂ ਪੂਰੇ ਕੈਨੇਡਾ ਨਹੀਂ ਅਮੈਰੀਕਾ ਤੱਕ ਤੋਂ ਫੋਨ ਆ ਗਏ, ਅੱਛਾ ਤੁਹਾਡੇ ਦੀਵਾਲੀ ਮੇਲਾ ਕਰਾ ਰਹੇ ਹੋ ਤੁਸੀਂ ਐਕਤੀ, ਅੱਛਾ ਨਿੱਕੂ ਵੀ ਆ ਰਿਹਾ, ਅਰੇ ਵੈਰੀ ਗੁੱਡ ਯਾਰ, ਤੁਹਾਡਾ ਤਾਂ ਸ਼ੋਅ ਦਾ ਰੌਲਾ ਹੀ ਬਹੁਤ ਹੈ, ਉਹ ਸਿਰਫ ਇੱਕ ਕਲਿੱਪ ਨੇ ਪੂਰੇ ਉੱਥੇ ਸਾਰੇ ਪਾਸੇ ਰੌਲਾ ਪਵਾਤਾ। ਉਹ ਸਰ ਜਿੰਨੇ ਵੀ ਇੰਸਟਾਗ੍ਰਾਮ 'ਤੇ ਪੇਜ ਨੇ ਬਹੁਤ ਹੀ ਜ਼ਿਆਦਾ ਉਹ ਵਾਇਰਲ ਹੋਇਆ ਸੀ, ਅਤੇ ਸਰ ਇਹ ਤੁਸੀਂ ਆਪ ਰੈਡੀ ਕੀਤਾ ਸਾਰਾ? ਆਪ ਹੀ ਘਰੇ ਬੈਠੇ ਬੈਠੇ ਪੰਗੇ, ਮੈਂ ਪੰਗੇ ਲੈਂਦਾ ਰਹਿੰਦਾ। ਅਤੇ ਸਰ ਤੁਸੀਂ ਕਦੀ ਸੋਚਿਆ ਕਿ ਤੁਸੀਂ ਐਕਟਰ ਅਤੇ ਸਿੰਗਰ ਤੋਂ ਇਲਾਵਾ ਡਾਇਰੈਕਟਰ ਵੀ ਬਣਨਾ? ਡਾਇਰੈਕਟਰ ਮੈਂ ਪੰਗੇ ਬਹੁਤ ਵਾਰ ਲੈ ਨੇ, ਜਿਵੇਂ ਬਾਪੂ ਕੋਲੋਂ ਮਿਲੀ ਸਰਦਾਰੀ ਮਿੱਤਰੋ ਜਿਹੜਾ ਮੇਰਾ ਕਹਿਣਾ ਸੀ, ਮੈਂ ਖੁਦ ਡਾਇਰੈਕਟ ਕੀਤਾ ਸੀ, ਉਹਦੇ ਵਿੱਚ ਆਰਟਿਸਟ ਵੀ ਬਹੁਤ ਵੱਡੇ ਵੱਡੇ ਸੀ, ਜਿਵੇਂ ਸਰਦੂਲ ਸਿਕੰਦਰ ਜੀ, ਰਾਜ ਬਰਾੜ ਸਾਹਿਬ, ਹਰਦੀਪ ਗਿੱਲ ਜੀ, ਫਿਰੋਜ਼ ਖਾਨ, ਨਛੱਤਰ ਗਿੱਲ, ਲੈਂਬਰ ਹੁਸੈਨਪੁਰੀ, ਇਹਨਾਂ ਦੀ ਇੱਕ ਇੱਕ ਲਾਈਨ ਸੀਗੀ। ਹਨੀ ਸਿੰਘ ਦਾ ਮਿਊਜ਼ਿਕ ਸੀਗਾ, ਹਨੀ ਸਿੰਘ ਵੀ ਵਿੱਚ ਉਹਦੇ ਗਾਣੇ 'ਚ ਸੀ। ਉੱਥੇ ਕੀ ਹੋਇਆ, ਜਦੋਂ ਅਸੀਂ ਗਾਣਾ ਸ਼ੂਟ ਕਰਨ ਲੱਗੇ, ਹੁਣ ਇੱਕ ਡਾਇਰੈਕਟਰ ਦੀ ਸੋਚ ਹੁੰਦੀ ਹੈ, ਮੇਰੇ ਮਨ 'ਚ ਆਇਆ ਕਿ ਗਾਣਾ ਬਣਾਉਣਾ ਜਿਹੜਾ ਬਾਪੂ ਕੋਲੋਂ ਮਿਲੀ ਸਰਦਾਰੀ ਮਿੱਤਰੋ, ਇਹ 'ਚ ਓਰਿਜਨੈਲਿਟੀ ਦਿਖਾਉਣੀ ਆ, ਇਸੇ ਕਰਕੇ ਉਹਦਾ ਟਾਈਟਲ ਰੱਖਿਆ ਸੀ ਖਾਲਸ ਦਾ ਪਿਓਰ। ਜਦੋਂ ਅਸੀਂ ਗਾਣਾ ਸ਼ੂਟ ਕਰਨ ਲੱਗੇ ਅਤੇ ਉੱਥੇ ਕੀ ਹੋਇਆ, ਹਨੀ ਸਿੰਘ ਹੋਰੀ ਕਹਿੰਦੇ ਵੀ ਭਾਅ ਜੀ ਮੇਰਾ ਇਹ 'ਚ ਕੀ ਰੋਲ ਹੈ ਗਾਣੇ 'ਚ, ਅੱਜ ਇਹ ਗੱਲਾਂ ਬਹੁਤ ਵੱਡੀਆਂ ਲੱਗਣਗੀਆਂ ਲੋਕਾਂ ਨੂੰ ਸੁਣਨ ਲੱਗੇ ਕਿ ਅੱਛਾ ਇੱਦਾਂ ਸੀ। ਅਤੇ ਉਸ ਟਾਈਮ ਬੜਾ ਅਲੱਗ ਟਾਈਮ ਸੀ ਸਾਰਾ ਉਹ, ਅਤੇ ਮੈਂ ਕਿਹਾ ਵੀ ਹਨੀ ਪੱਗ ਬੰਨ ਲਾ, ਪੱਗ ਬਾਕੀ ਸਭ ਤਿਆਰ ਹੋ ਗਿਆ ਨਾ। ਮੈਨੂੰ ਕਹਿੰਦਾ ਭਾਅ ਜੀ ਮੇਰੀ ਇੱਕ ਪਛਾਣ ਹੈ, ਮੇਰਾ ਇੱਕ ਸਟਾਈਲ ਹੈ, ਮੈਂ ਉਹ ਛੱਡ ਕੇ ਕਿਵੇਂ ਇੱਦਾਂ ਕਰ ਲੂੰ? ਮੈਂ ਕਿਹਾ ਯਾਰ ਆਪਣੇ ਗਾਣੇ ਦਾ ਇੱਕ ਥੀਮ ਹੈ, ਮੈਂ ਉਹ ਕਿਵੇਂ ਤੋੜ ਦੇਵਾਂ ਜਿਹੜਾ ਥੀਮ ਹੈ, ਕਿ ਮੇਰੇ ਫਾਦਰ ਸਾਹਿਬ ਨੇ ਉਹਨਾਂ ਦੇ ਦੋਸਤ ਉਹ ਸਾਰੇ ਸਰਦਾਰ ਦਿਖਾਏ ਨੇ, ਫਿਰ ਉਹ ਸਰਦਾਰੀ ਉਹਨਾਂ ਤੋਂ ਮੈਨੂੰ ਮਿਲੀ, ਮੇਰੇ ਤੋਂ ਮੇਰੇ ਅੱਗੇ ਬੇਟੇ ਨੂੰ ਮਿਲੀ, ਇੱਕ ਥੀਮ ਹੈ ਔਰ ਥੀਮ ਖਰਾਬ ਹੋ ਜੂਗਾ। 5-10 ਮਿੰਟ ਹਨੀ ਨੇ ਇੱਦਾਂ ਅੱਛਾ ਅੱਛਾ ਐਂ ਜੇ ਬਾਅਦ ਕਹਿੰਦਾ ਭਾਅ ਜੀ ਫਿਰ ਇੱਕ ਕੰਮ ਕਰਦੇ ਹਾਂ, ਮੇਰੇ ਥੋੜ੍ਹੀ ਛੋਟੀ ਪੱਗ ਬੰਨੋਗੇ? ਫਿਰ ਮੇਰਾ ਇੱਕ ਦੋਸਤ ਸੀਗਾ ਨਾਲ, ਮੇਰੇ ਗਗਨ, ਮੈਂ ਗਗਨ ਵੀ ਛੋਟੀ ਪੱਗ ਲਿਆ ਤੇਰੇ ਲਈ, ਇੱਕ ਉਹ ਬੰਨੀ ਹੈ ਹਨੀ 'ਤੇ। ਫਿਰ ਹਨੀ ਦੇ ਉਹ ਇੰਗਲੈਂਡ ਸਟਾਈਲ ਪੱਗ ਬੰਨੀ, ਉਹ 'ਚ ਹਨੀ ਨੇ ਉਹ 'ਚ ਢੋਲ ਪਲੇ ਕੀਤਾ ਉਹ ਗਾਣੇ ਦੇ ਵਿੱਚ ਨਾ,
ਸੋ ਇਹ ਸਾਰੇ ਪੰਗੇ ਲੈ ਲੈ ਦੇਖ ਰਹੇ ਕਿਉਂਕਿ ਜਰਨੀ ਬਹੁਤ ਲੰਬੀ ਹੈ, ਇਹ 'ਚ ਡਾਇਰੈਕਸ਼ਨਾਂ ਵੀ ਕੀਤੀਆਂ, ਕੁਛ ਗਾਣੇ ਆਪ ਵੀ ਲਿਖੇ ਜਿਹਨਾਂ 'ਚੋਂ ਤੂੰ ਉਨਾ ਹੀ ਦੂਰ ਹੋਈ ਜਾਵੇਂ ਜਿੰਨਾ ਨੇੜੇ ਆਉਣੀ ਆ, ਮੇਰਾ ਆਪਦਾ ਲਿਖਿਆ ਸੀਗਾ, ਅਤੇ ਫਿਲਮਾਂ ਵੀ ਕੀਤੀਆਂ, ਫਿਲਮਾਂ 'ਚ ਪੰਗੇ ਵੀ ਲਏ। ਸੋ ਨੋਰਮਲ ਲਾਈਫ ਦੇ ਵਿੱਚ ਵੀ ਪੰਗੇ ਲੈਂਦਾ ਰਹਿੰਦਾ, ਮੈਂ ਪੰਗੇ ਬਾਜ਼ ਥੋੜ੍ਹਾ ਜਿਹਾ ਬੰਦਾ, ਹੁਣ ਦੁਬਾਰਾ ਸ਼ਰਾਰਤਾਂ ਸ਼ੁਰੂ ਕਰਾਂਗੇ। ਸਨੈਪਚੈਟ ਵੀ ਅਸੀਂ ਦੇਖ ਰਹੇ ਸੀਗੇ ਕਿ ਸਰ ਜਦੋਂ ਵੀ ਵਿੱਚ ਕੱਟ ਲੱਗਦਾ ਸਰ ਸਨੈਪਚੈਟ ਬਣਾਉਣਾ ਨਹੀਂ ਛੱਡਦੇ, ਬਹੁਤ ਸਰ ਸ਼ੌਕੀਨੀ ਨੇ। ਅਤੇ ਸਰ ਮੈਂ ਐਕਚੁਲੀ ਬਹੁਤ ਘੱਟ ਬਣਾਉਂਦਾ ਸੀ, ਓਕੇ, ਮੈਨੂੰ ਪਤਾ ਹੀ ਨਹੀਂ ਹੁੰਦਾ ਸੀ। ਆਹ ਦੇਖੋ ਦੋਸਤ, ਹੁਣ ਮੇਰਾ ਨਾ ਆ ਤੁਸੀਂ ਧਿਆਨ ਨਾਲ ਦੇਖਿਓ ਸੀ, ਨਿੱਕੂ ਇੰਦਰਜੀਤ, ਇੰਦਰਜੀਤ ਨਿੱਕੂ 13 179 ਇਹਦੇ ਜਿਹੜੇ ਉਹ ਇੱਥੇ ਫੋਲੋਅਰ ਨੇ। ਮੈਂ ਹੁਣੇ ਸ਼ੁਰੂ ਕੀਤਾ ਹੈ, ਮੈਨੂੰ ਜ਼ਿਆਦਾ ਆਉਂਦਾ ਨਹੀਂ, ਪਰ ਮੈਂ ਪੰਗੇ ਲੈ ਕੇ ਨਾ ਹੁਣ ਇਹ ਸ਼ੁਰੂ ਕਰ ਲਿਆ, ਅਤੇ ਬਹੁਤ ਸਾਰੇ ਪੰਗੇ ਲੈਣਾ ਜਿੱਥੇ ਜਾਣਾ ਸਟੋਰੀਆਂ ਪਾਉਂਦਾ, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਅੱਜ ਕੱਲ੍ਹ ਆ ਸੋਸ਼ਲ ਜਿਹੇ ਕਰਨੇ ਜ਼ਰੂਰੀ ਨੇ, ਸੋ ਮੈਂ ਕਿਤੇ ਕਿਤੇ ਕਰ ਲੈਂਦਾ। ਉਹੀ ਵੀ ਸਰ ਬੈਠੇ ਵੀ ਇੱਥੇ ਹਸਾਈ ਜਾਂਦੇ, ਮੇਰੇ ਤੋਂ ਅੱਜ ਇੰਟਰਵਿਊ ਬਹੁਤ ਔਖੀ ਹੋ ਰਹੀ ਆ। ਸਰ ਹੁਣ ਆਪਾਂ ਆਉਂਦੇ ਸਰ, ਤੂੰ ਇੱਦਾਂ ਪੰਗੇ ਲੈਂਦੇ ਹੋਈਏ ਜਦੋਂ ਇੰਟਰਵਿਊ ਔਖੀ ਨਹੀਂ ਸੌਖੀ ਹੁੰਦੀ ਆ, ਪਤਾ ਨਹੀਂ ਲੱਗਦਾ ਟਾਈਮ ਕਦੋਂ ਨਿਕਲਦਾ, ਇਹ ਕਹੋ। ਫਿਰ ਤੁਸੀਂ ਨੈਗੇਟਿਵ ਗੱਲ ਕੀਤੀ, ਨੈਗੇਟਿਵ ਗੱਲ ਨਹੀਂ ਕਰਨੀ, ਹਮੇਸ਼ਾ ਪੋਜ਼ਿਟਿਵ ਗੱਲ ਕਰਨੀ। ਬਹੁਤ ਕੁਛ ਸਿੱਖਣ ਨੂੰ ਵੀ ਮਿਲਿਆ ਸਰ ਦੇ ਨਾਲ। ਅਤੇ ਸਰ ਜਾਂਦੇ ਜਾਂਦੇ ਆਪਾਂ ਪੁੱਛਣਾ ਚਾਹਾਂਗੇ ਕਿ ਅੱਗੇ ਫਿਊਚਰ ਦੀਆਂ, ਗਾਣੇ ਤਾਂ ਸਰ ਤੁਹਾਡੇ ਨਵੇਂ ਨਵੇਂ ਆ ਹੀ ਰਹੇ ਆ, ਫਿਲਮ ਦੀ ਕੀ ਪਲੈਨਿੰਗ? ਫਿਲਮ ਦੀ ਪਲੈਨਿੰਗ, ਐਕਚੁਲੀ ਫਿਲਮ ਦੇ ਤਜ਼ਰਬੇ ਸਾਰੇ ਬਹੁਤ ਕੌੜੇ ਰਹੇ ਨੇ, ਅਤੇ ਟਾਈਮ ਵੀ ਬਹੁਤ ਖਰਾਬ ਹੋਇਆ ਉਹਦੇ ਵਿੱਚ। ਜਦੋਂ ਇੱਕ ਮਿਹਨਤ ਕਰਨ ਤੋਂ ਬਾਅਦ ਚੰਗਾ ਪ੍ਰੋਡਕਟ ਦੁਨੀਆ ਸਾਹਮਣੇ ਆਉਂਦਾ ਅਤੇ ਵਾਹ ਵਾਹ ਮਿਲਦੀ ਹੈ, ਸਾਨੂੰ ਬਹੁਤ ਸਾਰੀ ਐਨਰਜੀ ਮਿਲਦੀ ਹੈ। ਜਦੋਂ ਉਹ ਵਾਹ ਵਾਹ ਕਿਤੇ ਜਿਹੜੀ ਸ਼ਾਬਾਸ਼ ਮਿਲਣੀ ਹੁੰਦੀ ਹੈ ਨਹੀਂ ਮਿਲਦੀ, ਉਹ ਸਾਰੀ ਐਨਰਜੀ ਖਤਮ ਹੋ ਜਾਂਦੀ ਹੈ। ਸੋ ਮੈਂ ਨਹੀਂ ਚਾਹੁੰਦਾ ਮੇਰੇ ਆਲੇ ਦੁਆਲੇ ਨੈਗੇਟਿਵ ਐਨਰਜੀਆਂ ਇਕੱਠੀਆਂ ਹੋਣ। ਕੰਮ ਕਰਨਾ ਹੈ, ਵਾਪਸ ਆ ਕੇ ਬਹੁਤ ਸਾਰੇ ਗਾਣੇ ਬਣਾਉਣੇ ਨੇ। ਸੋ ਫਿਲਮ ਹੁਣ ਉਦਣ ਕਰੂੰ ਜਿੱਦਣ ਪ੍ਰੋਪਰ ਇੱਕ ਵੱਡੀ ਟੀਮ, ਜਿਹੜੀ ਪ੍ਰੋਫੈਸ਼ਨਲੀ ਪ੍ਰੋਪਰ ਟੀਮ ਜੁੜ ਗਈ। ਹੁਣ ਵੀ ਅੱਜ ਵੀ ਮੈਂ ਰਾਤੀ ਚੰਡੀਗੜ੍ਹ ਤੋਂ ਆਇਆ, 3 ਮੀਟਿੰਗਾਂ ਸੀ ਉੱਥੇ, ਜਿਹੜੇ ਫਿਲਮ ਵਾਲੇ ਬੰਦੇ ਮਿਲੇ ਨੇ, ਮੀਟਿੰਗਾਂ ਹੋ ਰਹੀਆਂ ਨੇ। ਲੇਕਿਨ ਫਿਲਮ ਹੁਣ ਉਦਣ ਕਰਾਂਗੇ ਉਹਨਾਂ ਬੰਦਿਆਂ ਨਾਲ ਕਰਾਂਗੇ ਜਿਹੜੇ ਪ੍ਰੋਪਰ ਹੋਣਗੇ, ਪ੍ਰੋਪਰ ਟੀਮ ਹੋਊਗੀ, ਪ੍ਰੋਪਰ ਇੰਡਸਟਰੀ 'ਚ ਕੰਮ ਕਰਦੇ ਹੋਣਗੇ। ਜਦ ਤੱਕ ਪ੍ਰੋਪਰ ਉਹ ਨਹੀਂ ਸਿਸਟਮ ਬਣਦਾ, ਜਦ ਤੱਕ ਇੰਨੇ ਕੁ ਗਾਣੇ ਰਿਲੀਜ਼ ਕਰਨੇ ਆ, ਹੁਣ ਇੰਨੇ ਕੁ ਗਾਣੇ ਰਿਲੀਜ਼ ਕਰਨੇ ਆ, ਇਹ ਸਮਝੋ ਵੀ ਹਰ ਮਹੀਨੇ ਦੇ ਵਿੱਚ ਇੱਕ ਤਾਂ ਗਾਣਾ ਪੱਕਾ ਹੀ ਹੈ। ਕੋਸ਼ਿਸ਼ ਕਰਿਆ ਕਰੂੰ 2-3 ਗਾਣੇ ਆਪਾਂ ਹਰ ਮਹੀਨੇ ਪਟਾਕੇ ਪਾਇਆ ਕਰਾਂਗੇ। ਮਤਲਬ ਗਾਣੇ ਬੈਕ ਟੂ ਬੈਕ ਆ ਰਹੇ ਨੇ ਫਿਲਮ ਦਾ, ਸਰ ਤੁਸੀਂ ਸੁਣ ਚੁੱਕੇ ਹੋ। ਅਤੇ ਸਰ ਇੱਕ ਮੈਂ ਮੇਰਾ ਤੁਹਾਡੇ ਗੱਲਾਂ ਬਾਤਾਂ ਦਾ ਜਿਹੜਾ ਸਿਲਸਿਲਾ ਸਰ ਮੈਂ ਪਰਸਨਲੀ ਪੁੱਛਣਾ ਚਾਹੂੰਗੀ, ਸਰ ਕੈਰੀ ਓਨ ਜੱਟਾ 1 ਜਿਹੜੀ ਤੁਸੀਂ ਕੀਤੀ ਸੀਗੀ, ਕੈਰੀ ਓਨ ਜੱਟਾ 1 ਦੇ ਵਿੱਚ ਜਿਹੜਾ ਤੁਹਾਡਾ ਇੱਕ ਪਾ ਵਾਲਾ ਡਾਇਲੋਗ ਸੀਗਾ, ਸਰ ਆ ਬੋਲ ਕੇ ਦਿਖਾਓਗੇ ਲੋਕਾਂ ਨੇ ਤਾਂ ਘਰੇ ਪਿਓਰ ਰੱਖੀ ਦੇ ਨੇ ਪਾ ਰੱਖਿਆ ਪੈ, ਪਤਾ ਨਹੀਂ ਐਂ ਜਾਂ ਸਮਥਿੰਗ ਕੁਝ ਸੀਗਾ। ਹਾਂਜੀ ਮੇਰੇ ਰੱਬਾ, ਉਹ ਕੈਸਾ ਕਮਲਿਆਂ ਦਾ ਟੱਬਰ ਆ, ਲੋਕਾਂ ਦੇ ਘਰੇ ਗਾਂ ਰੱਖੀ ਹੁੰਦੀ ਹੈ, ਇਹਨਾਂ ਨੇ ਪਾ ਰੱਖਿਆ ਹੋਇਆ। ਕੀ ਕਿਹਾ? ਪਾ ਸਾਲੇ ਦੱਦੀਆਂ ਕੱਢਣ ਲੱਗਿਆ ਹੋਇਆ, ਪਿਓ ਤੇਰੇ ਨੂੰ ਪਾ ਕਹਿ ਗਿਆ, ਸਾਲੇ ਨੂੰ ਮੂੰਹ ਤਾਂ ਪਾ। ਸਰ ਕਿੱਦਾਂ ਦਾ ਰਿਹਾ ਤੁਹਾਡਾ ਉਹ ਤਜਰਬਾ, ਕਿੱਦਾਂ ਦਾ ਰਿਹਾ ਸ਼ੂਟ ਦੌਰਾਨ, ਕੀ ਸੀ? ਉਹ ਤਾਂ ਅਸੀਂ ਐਕਚੁਅਲੀ ਜਦੋਂ ਗਿੱਪੀ ਦਾ ਫੋਨ ਆ ਕਿ ਬਈ ਤਾਂ ਆਪਾਂ ਇੱਕ ਫਿਲਮ ਬਣਾਈ ਹੈ, ਅਤੇ ਸਾਨੂੰ ਉਹਦੇ ਵਿੱਚ ਨਾ ਇੱਕ ਸਟਾਰਟਿੰਗ ਦੇ ਵਿੱਚ ਇੱਕ ਰੋਲ ਹੈ ਬਹੁਤ ਅੱਛਾ, ਅਤੇ ਸਾਰੀ ਟੀਮ ਕਹਿੰਦੀ ਆ ਵੀ ਜੇ ਨਿੱਕੂ ਵੀਰ ਕਰ ਦੇਵੇ ਤਾਂ ਸਾਡਾ ਸਟਾਰਟਿੰਗ ਬਹੁਤ ਅੱਛੀ ਹੋਜੂ। ਮੈਂ ਕੋਈ ਗੱਲ ਨਹੀਂ, ਉਹ ਕਿਹੜਾ ਵੱਡੀ ਗੱਲ ਹੈ, ਉਹ ਛੋਟਾ ਜਿਹਾ ਰੋਲ ਸੀ ਵੀ ਮੈਂ ਉਸ ਪੌੜੀਆਂ 'ਤੇ ਉਤਰਦਾ ਅਤੇ ਉਹਨੂੰ ਚਾਬੀਆਂ ਦਿੰਦਾ ਬਿੰਨੂ ਨੂੰ ਅਤੇ ਨਿਕਲ ਜਾਂਦਾ। ਲੇਕਿਨ ਜਦੋਂ ਮੈਂ ਉੱਥੇ ਗਿਆ, ਬਿੰਨੂ ਵੀ ਚੰਗਾ ਦੋਸਤ ਸੀ ਮੇਰਾ ਪੁਰਾਣਾ, ਭੱਲਾ ਭਾਅ ਜੀ ਨਾਲ ਪੁਰਾਣੀ ਫਰੈਂਡਸ਼ਿਪ ਸੀ, ਅਸੀਂ ਇੱਥੇ ਲੁਧਿਆਣੇ ਇਕੱਠੇ ਹੁੰਦੇ ਰਹਿੰਦੇ, ਮੈਨੂੰ ਕਹਿੰਦੇ ਭਾਅ ਜੀ ਆਓ ਪਹਿਲਾਂ ਆਪਾਂ ਬੈਠ ਕੇ ਇਹਨੂੰ ਬਣਾਈਏ। ਡਾਇਲੋਗ ਉਹਨਾਂ ਕੋਲ ਸਿਰਫ 4 ਕੁ ਲਾਈਨਾਂ ਸੀਗੀਆਂ, ਅਸੀਂ ਅੰਦਰ ਬੈਠੇ, ਕਦੇ ਭੱਲਾ ਭਾਅ ਜੀ ਕੁਛ ਬੋਲਦੇ ਆ, ਕਦੇ ਬਿੰਨੂ ਕੁਛ ਬੋਲ ਰਿਹਾ, ਕਦੇ ਮੈਂ ਗੱਲ ਕਰ ਰਿਹਾ, ਗੱਲ ਕਰਦੇ ਕਰਦੇ ਉਹ ਜਿਹੜੇ ਡਾਇਲੋਗ ਸੀ ਉਹ ਵੱਧ ਗਏ, ਉਹ ਅਸੀਂ ਰਹਿਸਲ ਕਰੀ ਗਏ ਉੱਥੇ, ਮੁੜ ਕੇ ਉਹ ਪੇਪਰ ਅਸੀਂ ਸਾਈਡ 'ਤੇ ਰੱਖਤਾ। ਨੋਰਮਲੀ ਅਸੀਂ ਉਹ ਸਕ੍ਰਿਪਟ ਰੈਡੀ ਕਰ ਲਈ ਵੀ ਹਾਂ ਮੈਂ ਤਾਂ ਉਤਰ ਰਿਹਾ, ਉਹ ਤੋਂ ਬਾਅਦ ਚੱਲਿਆ ਸਬਜ਼ੀ ਕੱਟਦਾ, ਉਹ ਜੋ ਡਾਇਲੋਗ ਸੀਗੇ ਉਹ ਸਾਨੂੰ ਮੂੰਹ ਜੋ ਨਹੀਂ, ਸਾਰਿਆਂ ਨੂੰ ਯਾਦ ਹੋਵੇ ਤਿੰਨਾਂ ਨੂੰ। ਅਸੀਂ ਨੀਚੇ ਆ ਕੇ ਨਾ ਜਦੋਂ ਰੂਮ 'ਚੋਂ ਨਿਕਲ ਕੇ ਉੱਥੇ ਸਮੀਪ ਭਾਅ ਜੀ ਖੜ੍ਹੇ, ਅਤੇ ਅਸੀਂ ਕਿਹਾ ਭਾਅ ਜੀ, ਉਹ ਕਹਿੰਦੇ ਹੋ ਗਿਆ, ਅਸੀਂ ਕਿਹਾ ਵੀ ਇੱਕ ਵਾਰ ਤੁਸੀਂ ਦੇਖ ਲਓ ਰਹਿਸਲ ਵੀ ਅਸੀਂ ਕੁਛ ਐਡ ਔਨ ਕੀਤਾ ਉਹ 'ਚ। ਕਹਿੰਦੇ ਚਲੋ, ਲਾਈਟਸ ਸਾਰੀਆਂ ਉੱਥੇ ਹੋਈਆਂ ਸੀਗੀਆਂ, ਅਤੇ ਅਸੀਂ ਭੱਲਾ ਭਾਅ ਜੀ ਬਿੰਨੂ ਅਤੇ ਮੈਂ ਤਿੰਨੇ ਜਾਣੇ, ਅਸੀਂ ਉਹ ਇੱਕ ਰਹਿਸਲ ਟਾਈਪ ਨਾ ਉਹਨਾਂ ਨੂੰ ਦਿਖਾ ਰਹੇ ਹਾਂ ਕਿ ਅਸੀਂ ਆਹ ਸਾਰਾ ਜੋ ਕੀਤਾ, ਅਤੇ ਉਹ ਕੈਮਰੇ ਔਨ ਹੋ ਗਏ। ਹੁਣ ਕੈਮਰਾ ਰਹਿਸਲ ਸੀ ਪ੍ਰੋਪਰਲੀ, ਉਹ ਮਤਲਬ ਫਾਈਨਲ ਟੇਕ ਤੋਂ ਪਹਿਲਾਂ ਕੈਮਰਾ ਰਹਿਸਲ ਹੁੰਦੀ ਹੈ ਕਿ ਕਿਹੜੇ ਕਿਹੜੇ ਐਂਗਲ ਤੋਂ ਆਪਾਂ ਸ਼ੂਟ ਕਰਨਾ, ਉਹ ਇੱਕੋ ਹੀ ਸਾਈਡ ਤੋਂ ਇੱਕ ਐਂਗਲ ਤੋਂ ਸ਼ੂਟ ਸੀਗਾ, ਉਹ 3-4 ਜਣਿਆਂ ਦਾ, ਬਾਕੀ ਕੱਟ ਬਾਅਦ 'ਚ ਉਹਨਾਂ ਨੇ ਮਾਰਿਆ ਨਾ। ਉਹ ਅਸੀਂ ਉਹ ਰਹਿਸਲ ਦਿਖਾਈ, ਅਤੇ ਜਦੋਂ ਸਾਰਾ ਫਾਈਨਲ ਹੋ ਗਿਆ, ਉਹ ਪਾ ਵਾਲਾ ਲਾਸਟ ਹੋ ਗਿਆ, ਅਤੇ ਕਲੈਪਿੰਗ ਹੋ ਗਈ ਉੱਥੇ, ਕਲੈਪਿੰਗ ਵੀ ਮੈਂ ਕਿਹਾ ਚਲੋ ਭਾਅ ਜੀ ਡਨ ਆ, ਅੱਛਾ ਨਾ ਕਰੋ ਚਲੋ। ਭਾਅ ਜੀ ਕਹਿੰਦੇ ਹੋ ਗਿਆ, ਮੈਂ ਕਿਹਾ ਭਾਅ ਜੀ ਰਹਿਸਲ ਜੀ, ਕਹਿੰਦੇ ਨਹੀਂ ਰਹਿਸਲ ਨਹੀਂ, ਓਕੇ ਹੋ ਗਿਆ ਹੈ, ਬਹੁਤ ਫੀਲ ਨਾ ਹੋਇਆ ਨਾ। ਸੋ ਉਹ ਤੋਂ ਬਾਅਦ ਉਹਦੇ 2-3 ਕੱਟ ਜਿਹੜੇ ਉਹਨਾਂ ਨੇ ਉਹ ਕਲੋਜ਼ ਕਿਤੇ ਲੈਫਟ ਕਿਤੇ ਰਾਈਟ ਕਰਨੇ ਸੀ, ਸਿਰਫ ਉਹ ਲੈ, ਬਾਕੀ ਅਦਰਵਾਈਜ਼ ਜੋ ਅਸੀਂ 1 ਟੇਕ ਕੀਤਾ ਉਹੀ ਰੱਖਿਆ ਗਿਆ।
ਐਂਡ ਅੱਜ ਤੱਕ ਲੋਕਾਂ ਨੂੰ ਯਾਦ ਆ। ਸਰ ਜਾਂਦੇ ਜਾਂਦੇ ਸਰ ਮੇਰੀ ਡਿਮਾਂਡ, ਸਾਰਿਆਂ ਦੀ ਡਿਮਾਂਡ ਸਰ, ਪੰਜੇਬਾਂ ਵਾਲੀ ਤੁਹਾਡਾ ਜਿਹੜਾ ਸੌਂਗ ਹੈ ਸਰ ਉਹ ਬਹੁਤ ਪਸੰਦ ਕੀਤਾ ਜਾਂਦਾ ਹੈ, ਮੇਰਾ ਪਰਸਨਲੀ ਫੇਵਰੇਟ ਹੈ ਸਰ, ਪਲੀਜ਼ ਉਹ ਗਾਣਾ ਇੱਕ ਵਾਰੀ ਜਾਂਦੇ ਜਾਂਦੇ ਸਾਨੂੰ ਸੁਣਾ ਦਿਓ। ਦੋਸਤੋ ਇੱਕ ਕੁੜੀ ਹੈ ਇਸ ਕਰਕੇ ਮੈਂ ਜ਼ਿਆਦਾ ਬੋਲਦਾ ਨਹੀਂ, ਇਹ 3-4 ਵਾਰ ਕਹਿ ਚੁੱਕੀ ਹੈ ਸਰ ਜਾਂਦੇ ਜਾਂਦੇ, ਫਿਰ ਤੁਸੀਂ ਕਾਹ ਗੱਲ ਜਾਂਦੇ ਹੋ ਸਰ ਆਹ ਗਾਣਾ, ਇਹ ਬਹੁਤ ਸ਼ਤਾਨ ਕੁੜੀ ਹੈ, ਮੈਨੂੰ ਕਹਿੰਦੀ ਹੈ ਮੈਂ ਨਹੀਂ, ਹੈ ਨਾ, ਪਤਾ ਇਹਨੂੰ ਖੁਦ ਹੈ ਵੀ ਮੈਂ ਇੰਨੀ ਸੋਹਣੀ ਹਾਂ, ਸਮਾਰਟ ਹਾਂ, ਸਾਰਾ ਕੁਛ ਪਤਾ ਕੁੜੀ ਨੂੰ। ਅੱਛਾ ਉਹ ਗਾਣਾ ਮੇਰਾ ਪਿਆਰਾ ਵੀਰ ਨਿੰਮਾਲ ਹਾਰ ਕੇ, ਸਾਡੀ ਫਾਈਨ ਟੱਚ ਕੰਪਨੀ ਦਾ ਗਾਣਾ ਸੀਗਾ, ਗੁਰਮੀਤ ਭੱਜ ਨੇ ਮਿਊਜ਼ਿਕ ਕੀਤਾ ਸੀ। ਉਹ ਰਾਣੀ ਗਿੱਧਿਆਂ ਦੀ ਬੋਲੀ ਤੇ ਬੋਲੀ ਪਾਉਂਦੀ ਏ, ਛਣ ਛਣ ਪੈਰਾਂ ਦੇ ਵਿੱਚ ਝਾਂਜਰ ਨੂੰ ਛਣਕਾਉਂਦੀ ਏ, ਜੋ ਬੋਲੀ ਤੇ ਬੋਲੀ ਪਾਵੇ ਛਣ ਛਣ ਬੋਰਾਂ ਨੂੰ ਛਣਕਾਵੇ। ਇੱਕੋ ਗੱਲ ਤੇਰੇ ਬਾਰੇ ਸਾਰੇ ਪੁੱਛਦੇ, ਪੰਜੇਬਾਂ ਵਾਲੀ ਕੌਣ ਹੈ, ਤੇਰੇ ਬਾਰੇ ਮੁੰਡੇ ਮੈਨੂੰ ਸਾਰੇ ਪੁੱਛਦੇ, ਪੰਜੇਬਾਂ ਵਾਲੀ ਕੌਣ, ਪੰਜੇਬਾਂ ਵਾਲੀ ਕੌਣ। ਇੱਕੋ ਗੱਲ ਤੇਰੇ ਬਾਰੇ ਸਾਰੇ ਪੁੱਛਦੇ, ਪੰਜੇਬਾਂ ਵਾਲੀ ਕੌਣ, ਤੇਰੇ ਬਾਰੇ ਮੁੰਡੇ ਮੈਨੂੰ ਸਾਰੇ ਪੁੱਛਦੇ, ਪੰਜੇਬਾਂ ਵਾਲੀ ਕੌਣ। ਦੋਸਤੋ ਚਾਂਦਨੀ ਹੈ, ਮੈਂ ਦੱਸ ਦਿੰਦਾ ਨਾਲੇ। ਥੈਂਕ ਯੂ ਸੋ ਮਚ ਸਰ, ਬਹੁਤ ਬਹੁਤ ਧੰਨਵਾਦ ਸਰ। ਐਕਚੁਲੀ ਨਾ ਬੜੀ ਮੁਸ਼ਕਲ ਨਾਲ ਸਾਨੂੰ ਮਿਲਿਆ, ਬੜੀ ਮੁਸ਼ਕਲ ਨਾਲ ਸਾਡੇ ਚੈਨਲ ਨੂੰ ਇਹਨਾਂ ਨੇ ਟਾਈਮ ਦਿੱਤਾ ਆ, ਪਹਿਲਾਂ ਤਾਂ ਮੈਂ ਉਸ ਚੀਜ਼ ਲਈ ਸਰ ਦਾ ਧੰਨਵਾਦ। ਕੁੜੀਆਂ ਝੂਠ ਬੋਲਦੀਆਂ ਵੀ ਕਿੰਨੀਆਂ ਸਵੀਟ ਲੱਗਦੀਆਂ, ਹੈ ਨਾ, ਬੜਾ ਔਖਾ ਟਾਈਮ, ਮੈਂ ਤਾਂ ਤੁਸੀਂ ਕਿਹਾ ਤੇ ਮੈਂ ਤਾਂ ਭੱਜ ਕੇ ਆ ਗਿਆ। ਪਤਾ ਕੀ ਹੈ ਸਰ, ਤੁਹਾਨੂੰ ਅਸੀਂ ਕਾਫੀ ਟਾਈਮ ਤੋਂ ਮਿਲਣਾ ਚਾਹੁੰਦੇ ਹਾਂ ਸਰ, ਨਹੀਂ ਕਾਫੀ ਟਾਈਮ ਤੋਂ ਮਿਲਣਾ ਚਾਹੁੰਦੇ ਹਾਂ ਸਰ, ਮੈਂ ਟਿਕਟੋਕ ਤੇ। ਗੱਲ ਸੱਚੀ ਹੈ, ਕੁੜੀ ਨੇ ਜਿਹੜੀ ਕਹੀ ਹੈ ਕਿ ਮੈਂ ਬਹੁਤ ਦੇਰ ਤੋਂ ਮਿਲਣਾ ਚਾਹੁੰਦੀ ਸੀ, ਇਹ ਚੈਨਲ ਦਾ ਨਾਂ ਵਿੱਚ ਯੂਜ਼ ਕਰ ਰਹੀ ਹੈ, ਇਹ ਖੁਦ ਦੀ ਗੱਲ ਕਰਦੀ ਹੈ, ਇੱਥੇ ਸਰ ਝੂਠ ਬੋਲ ਰਹੇ ਆ। ਸਰ ਬਹੁਤ ਜ਼ਿਆਦਾ ਬਿਜ਼ੀ ਨੇ, ਤੁਸੀਂ ਆਪ ਦੇਖ ਲਓ ਸਰ ਦੇ 2 ਗਾਣੇ ਬੈਕ ਟੂ ਬੈਕ ਆ ਰਹੇ ਨੇ, ਅੱਗੇ ਵੀ ਗਾਣੇ ਆ ਰਹੇ ਨੇ, ਤਾਂ ਇੰਨਾ ਟਾਈਮ ਨਹੀਂ ਹੁੰਦਾ ਇੱਕ ਆਰਟਿਸਟ ਕੋਲ, ਅਸੀਂ ਇਸ ਗੱਲ ਨੂੰ ਸਮਝਦੇ ਹਾਂ। ਸੋ ਅੱਗੇ ਵੀ ਮਿਲਦੇ ਰਹਾਂਗੇ ਜੀ ਨਵੇਂ ਨਵੀਂ ਪਰਸਨੈਲਿਟੀਜ਼ ਦੇ ਨਾਲ, ਤਦ ਤੱਕ ਲਈ ਮੈਂ ਚਾਂਦਨੀ ਕੋਹਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ ਸਰ।